अस्सलामुअलैकुम जी नाजिन, की हाल चाल है तमाम दोस्तों का। मैं तुहाड़ा सचिन ते मित्र अरबाज़ साहब देखते अज असी बहुत ही कमाल की छत उत्ते मौजूद है गया उस्ताद चौधरी काशिफ साहब तो उस्ताद चौधरी साकब साहब और माशाल्लाह बड़े अच्छे रिजल्टेड छत हैगी, बड़े अच्छे कबूतरबाज ने, फैमिली बैकग्राउंड बहुत ग्रेट हैगा। लाहौर के जेडे मेन सतून उस्ताद पा असलम डिपू वाले दे सगे भतीजे है और उन्होंने कबूतर इन्ना को है और उस्ताद चौधरी आफताब साहब के बेटे है माशाल्लाह बड़े अच्छे कमाल के कबूतर घर होए ने। इन्हां दी फैमिली बैकग्राउंड बड़ी तगड़ी फैमिली बैकग्राउंड है कबूतरबाजी के हवाले ना और बड़ी बड़ी फतूहात इन्हां दी फैमिली चो असी सुनिया। सारी दुनिया नूं इन्हां नूं सारी दुनिया का पता है इन्हां दे घराने के बारे, सारी दुनिया जानती है कि किड्डे अच्छे और किड्डे ग्रेट कबूतरबाज होए ने अपने वक्तों के और अपने वाले साहब के अपने ताया जी के लैगसी लैके आ। दो भरा अगे टुरे हुए हैं, बड़े अच्छे मुकाबले इतने तय पाते हैं, इन्हों अपना टूरनामेंट भी ऑर्गेनाइज़ करते हैं और लाहौर लैवल पर भी उठते हैं और बड़ी अच्छी परफॉर्मेंस पेश कर रहे हैं। तो हूँ चलिए इन्होंने गुफ्तगू का सिलसिला शुरू करिए। अस्सलाम वालेकुम उस्ताद जी। वालेकुम अस्सलाम, की हाल चाल है उस्ताद जी? अल्हम्दुलिल्लाह। उस्ताद जरा एक बार तारफ करवाओ, अहम ही है उस्ताद चौधरी साकब साहब ने इस साइड से जरा जो भरा बैठे जो उस्ताद अग्राम बैठे जरा तारफ करो। दोस्त है बड़े प्यारे उस्ताद उमर हजार साहब, उन्होंने नाल साहब अपने भाई है वे विकास शाह साहब, विकास शाह साहब कबूतरबाजी दे च उभरदा है नाम है। क्या बात, वाह वाह, बड़ा अच्छा रिजल्ट है। उस्ताद आलां दी भी बहुत अच्छी परफॉर्मेंस है अपने हाल तक मुकाबले कर रहे वे ते बाकी अगे तां नाल गपशप हो गई। उस्ताद आलां दी नई छत तैयार हो रही है अली पार्क दे च, ते इंशाल्लाह बहुत जल्दी उत्थे भी एक फंक्शन करांगे नामे ते करा ओ छत दी कट करिंग दा इत्तेदा दा ते बाकी गल्लां तुहाडी उस वास्ते रह। अच्छा साहिब, माशाल्लाह तुहाडा जिहड़ा फैमिली बैकग्राउंड है कबूतरबाजां दी हैगी। उस्ताद पा असलम डिपू वाल एक वड्डा नाम है लाहौर दा, मेन सतून हैगे ने और बड़ी कबूतरबाजी उन्होंने चमकाई, पुराने उस्तादा ना बड़ी तुहाड़ी भी बैठक रही। मैं चाहवागा तुसी जरा दसो तफसील ना कि किस तरह तुसी इस फील्ड च आंदे हो। घर च कबूतर ते तुहाड़े है सी लेकिन तुसी दस रहे सी कि टोकदे भी सी वड्डे, लेकिन तुसी इस फील्ड च किवें आए? बेसिकल कबूतरबाजी दे के रही लैंड च इन कबूतर दे घर दे च मौजूद सी ते वक्तन वक्तन जो टाइम मिलता सी वड्डियां नूं चले जाईदा सी, जो काफ़ी छोटे सन तो वड्डे सानूं कबूतरां तों दूर ही रखदे सी क्योंकि पढ़ाई का नुकसान हुंदा सी। वड्डे चाहुंदे सी कि उन्हां दे कबूतर साडे तों सेफ रहिण, असीं कोई ना कोई कबूतर जाया कर जाया कर दिंदे सी, कबूतर नाल खेलीदा सी, साडे वास्ते ऐ खेल सी, इंजॉयमेंट सी, इंजॉयमेंट सी बच्चे सा, उन्हों का कोई ना कोई ना या पीता या तो असी डैमेज कर देता सी तो या साढ़े को उड़ जाता है। वो अक्सर अपने छत में तारा ला के रखते होंगे सी ता कि साड़ी पौन तो दूर रहन उन्होंने बर्ड्स, तो माशाला आस्ता आस्ता जन जन असी वे होंगे समझदार होंगे आसा बास फिर अजकल ਚਾਬੀਆਂ ਸਾਡੇ ਕੋਲ ਨੇ ਅਸੀਂ ਹਦੁਰਾਈ ਦੇ ਮੁਕਾਬਲੇ ਕਰੀ ਦੇਵੇ। ਵਾਹ ਜੀ ਵਾਹ, ਤਾਂ ਤਾਂ ਨਾ ਗੱਲਾਂ ਵੀ ਕਰ ਰਹੇ। ਅੱਛਾ ਸਾਹਿਬ, ਮਾਸ਼ਾਅੱਲਾ ਤੁਹਾਡੇ ਜਿਹੜੇ ਤਾਇਆ ਜੀ ਸਨ ਔਰ ਤੁਹਾਡੇ ਜਿਹੜੇ ਅੱਬਾ ਜੀ ਨੇ ਇਹ ਪੁਰਾਣੇ ਉਸਤਾਦ ਨੇ ਜੀ ਜੀ, ਔਰ ਤੁਹਾਡੇ ਕੋਲ ਤੇ ਇੱਕ ਬੜੀ ਤਵੀਲ ਲਿਸਟ ਹੋਣੀ ਪੁਰਾਣੇ ਉਸਤਾਦਾਂ ਜਿਹੜੇ ਇਹਨਾਂ ਕੋਲ ਆ ਕੇ ਬਹਿੰਦੇ ਹੁੰਦੇ ਸਨ ਜੀ, ਤੇ ਤੁਹਾਨੂੰ ਆਪਣੇ ਬਚਪਨ 'ਚ ਕੋਈ ਯਾਦ ਹੋਣ ਜਿਹੜੇ ਉਸਤਾਦ ਆ ਕੇ ਇਕੱਠ ਹੁੰਦੇ ਸੀ, ਸਾਦੀ ਸ਼ਗਿਰਦੀਆਂ ਹੁੰਦੀਆਂ ਸੀ ਘਰ ਆਉਂਦੇ ਜਾਂਦੇ ਸੀ, ਉਹ ਕਿਹੜੇ ਸਨ ਜੀ? ਮੈਂ ਤਕਰੀਬਨ ਵੱਡੇ ਸਾਰੇ ਉਸਤਾਦ ਹੀ ਵੇਖੇ ਹੋਏ ਸੀ ਮਗਰ ਉਦੋਂ ਅਸੀਂ ਕਬੂਤਰਬਾਜ਼ੀ 'ਚ ਇੰਨੇ ਨਹੀਂ ਗਏ ਅਤੇ ਮੈਂ ਉਸਤਾਦ ਫਿਰੋਜ਼ ਸਾਹਿਬ, ਫਿਰੋਜ਼ ਖਾਨ ਜੀ ਜੀ, ਉਸਤਾਦ ਬਹੁਗਾਰ ਸਾਹਿਬ, ਉਸਤਾਦ ਲਾਲ ਸਾਹਿਬ, ਲਾਲ ਸਾਹਿਬ ਵਾਹ ਵਾਹ, ਉਸਤਾਦ ਸ਼ਫੀ ਸਾਹਿਬ, ਸ਼ਫੀ ਗਾਰਡ ਜਿਨ੍ਹਾਂ ਨੂੰ ਕਿਹਾ ਜਾਂਦਾ, ਸ਼ਫੀ ਗਾਰਡ ਇੱਕ ਲਾਦਾ ਸੀ, ਉਸਤਾਦ ਸ਼ਫੀ ਕਸਾਈ ਲਾਦਾ ਹੈਗੇ ਸੀ। ਹਾਂ ਹਾਂ, ਉਹ ਸਦਰ ਵਾਲੇ ਜੀ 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 ਜੀ, ਉਸਤਾਦ ਸਦਰ ਵਾਲੇ, ਉਹ ਵੀ ਅਕਸਰ ਆਏ ਹੁੰਦੇ ਸੀ ਅਤੇ ਸਾਨੂੰ ਤਾਂ ਪਤਾ ਸੀ ਕਿ ਸਾਡੇ ਵੱਡਿਆਂ ਦੇ ਦੋਸਤ ਹੈਗੇ,
ਉਦੋਂ ਨਾ ਸਾਨੂੰ ਗਰੁੱਪਬਾਜ਼ੀ ਦਾ ਪਤਾ ਸੀ, ਨਾ ਪਾਲਟੀਬਾਜ਼ੀ ਦਾ, ਨਾ ਕਬੂਤਰਬਾਜ਼ੀ ਦਾ। ਉਦੋਂ ਇਸ ਚੀਜ਼ਾਂ ਨੂੰ ਅੰਡਾ ਇੰਪੋਰਟੈਂਸ ਵੀ ਨਹੀਂ ਦਿੱਤੀ ਜਾਂਦੀ ਸੀ। ਸਾਡੇ ਘਰ ਮਹਿਮਾਨ ਹੁੰਦੇ ਸੀ, ਸਾਡਾ ਕੰਮ ਹੁੰਦਾ ਸੀ ਉਹ ਆਉਣਾ, ਬੈਠਕ ਵਿੱਚ ਉਹਨਾਂ ਨੂੰ ਬਿਠਾ ਦੇਣਾ, ਉਹਨਾਂ ਅਸੀਂ ਚਾਏ ਪਾਣੀ ਦਾ ਇੰਤਜ਼ਾਮ ਕਰਨਾ, ਵੱਡਿਆਂ ਨੂੰ ਸਲਾਹ ਦੇਣੀ ਕਿ ਦੋਸਤ ਆਏ ਵਿੱਚ ਸਾਡੇ ਤਾਂ ਬਸ ਉਦੋਂ ਇੰਨਾ ਹੀ। ਆਹਿਸਤਾ ਆਹਿਸਤਾ ਜਦੋਂ ਅਸੀਂ ਕਬੂਤਰਬਾਜ਼ੀ ਦੇ ਅੰਦਰ ਆਏ ਹਾਂ ਅਤੇ ਫਿਰ ਪਤਾ ਚੱਲਿਆ ਕਿ ਗਰੁੱਪਬੰਦੀ ਵੀ ਹੈਗੀ ਹੈ, ਬਾਜ਼ੀਆਂ ਵੀ ਉੱਡਦੀਆਂ, ਕੀ ਪ੍ਰੋਸੀਜਰ ਹੈਗਾ, ਕੀ ਸਟੇਜ ਹੈਗੀ ਹੈ, ਮੋਰੀ ਉਸਤਾਦ ਵੀ ਹੁੰਦੇ ਵੇ, ਪ੍ਰਮੋਦ ਉਸਤਾਦ ਹੁੰਦੇ ਵੇ, ਸ਼ਗਿਰਦ ਹੁੰਦੇ ਵੇ, ਖਲੀਫਾ ਹੁੰਦੇ ਵੇ, ਗੱਲਾਂ ਫਿਰ ਵਕਤ ਦੇ ਨਾਲ ਨਾਲ ਫਿਰ ਸਾਨੂੰ ਪਤਾ ਚੱਲਿਆ। ਅਤੇ ਜਦੋਂ ਤੁਹਾਡੀ ਬਿਗਨਿੰਗ ਹੋਈ ਕਬੂਤਰਬਾਜ਼ੀ ਦੀ ਲਾਈਫ ਦੀ, ਉਹ ਇਸ ਛੱਤ 'ਤੇ ਹੀ ਹੋਈ, ਭੱਠੇ ਚੌਂਕ ਵਾਲੀ ਛੱਤ ਹੀ ਆ ਉੱਥੇ ਹੀ, ਜਿਹੜੀ ਛੱਤ ਦੇ ਉੱਤੇ ਜਾਈਦਾ ਸੀ ਅਤੇ ਉਦੋਂ ਤੁਹਾਨੂੰ ਦੱਸਿਆ ਝਾੜ ਝੁੜ ਪੈਂਦੀ ਸੀ ਸਾਨੂੰ, ਆਪਣੇ ਕਬੂਤਰ ਵੀ ਜਾਂਦੇ ਸੀ ਸਾਡੇ ਕੋਲ। ਬਾਅਦ ਦੇ 'ਚੋਂ ਅਸੀਂ ਫਿਰ ਆਹਿਸਤਾ ਆਹਿਸਤਾ ਬੁੱਧੀ ਵੱਡਿਆਂ ਨੇ ਜਦੋਂ ਸਮਝਿਆ ਇਸ ਕਾਬਲ ਹੋ ਗਏ ਵੇ, ਅਤੇ ਮਗਰ ਅਸੀਂ ਜਿਹੜੀ ਕਬੂਤਰਬਾਜ਼ੀ ਕੀਤੀ ਆਪਣੀ ਇਸ ਛੱਤ ਤੋਂ ਭੱਠੇ ਚੌਂਕ ਵਾਲੀ ਤੋਂ ਕੀਤੀ ਅਤੇ ਸਿਲਸਿਲਾ ਅੱਜ ਤੱਕ ਜਾਰੀ ਹੈ, ਵੱਡੇ ਭਾਈ ਨਾਲ ਹੈ ਮੇਰੇ। ਉਹ ਜਿਹੜੇ ਕਬੂਤਰ ਸਨ ਪੁਰਾਣੇ ਉਸਤਾਦ ਅਸਲਮ ਭਾ ਅਸਲਮ ਵਾਲੇ, ਉਹ ਤੁਹਾਡੇ ਕੋਲ ਹਲੇ ਵੀ ਮੌਜੂਦ ਨੇ? ਬੇਸਿਕਲ ਕਬੂਤਰ ਤਾਂ ਸਾਡੇ ਕੋਲ ਉਹੀ ਆਏ ਵੇ ਨਾ, ਅਸੀਂ ਕੋਈ ਖੁਦ ਤਾਂ ਬਣਾਏ ਨਹੀਂ, ਨਾ ਹੀ ਕੋਈ ਖੁਦ ਲਿਆਉਂਦੇ ਵੇ। ਹਾਂ, ਇਹਨਾਂ ਦੀ ਮੇਨਟੇਨ ਕਰਦੇ ਰਹੇ ਹਾਂ, ਦੁਆ ਦਾਰੂ ਕਰਦੇ ਰਹੇ ਹਾਂ, ਕੋਈ ਜ਼ਾਇਆ ਹੋ ਗਿਆ ਅਤੇ ਬੱਚੇ ਅਗਰ ਰੋਕ ਲਏ ਵੇ, ਬਸ ਪ੍ਰੋਸੀਜਰ ਉਂਝ ਚੱਲਦਾ ਪਿਆ, ਵੱਡਿਆਂ ਦੀ ਬਣਾਈ ਹੋਈ ਕਿਹੜੀ ਖੇਡ ਹੈ। ਕਿਸ ਕਿਸਮ ਦੇ, ਅਗਰ ਤੁਸੀਂ ਆਪਣੇ ਲਫਜ਼ਾਂ ਤੋਂ ਡਿਫਾਈਨ ਕਰੋ ਅਤੇ ਪੁਰਾਣੇ ਕਬੂਤਰਾਂ 'ਚ ਅਤੇ ਅੱਜ ਕੱਲ੍ਹ ਤੁਸੀਂ ਦੁਨੀਆ ਵੀ ਫੇਰੀ, ਕਬੂਤਰਾਂ 'ਚ ਕੀ ਫਰਕ ਹੈਗਾ? ਪੁਰਾਣੇ ਕਬੂਤਰ ਜਿਹੜੇ ਹੈਗੇ ਸੀ ਉਹ ਜ਼ਿਆਦਾ ਗੋਸ਼ਖੋਰ ਹੈਗੇ ਸੀ, ਗੋਸ਼ਖੋਰ ਅਤੇ ਵੇਟਰ ਕਬੂਤਰ ਹੁੰਦੇ ਸੀ, ਉਹਨਾਂ ਦੇ ਕਿਹੜੇ ਵਜੂਦ ਹੁੰਦੇ ਸੀ ਉਹ ਵੇਟ ਵਾਲੇ ਹੁੰਦੇ ਸੀ, ਲਾਈਟ ਨਹੀਂ ਹੁੰਦੇ ਸੀ। ਅੱਜ ਕੱਲ੍ਹ ਦੇ ਕਿਹੜੇ ਕਬੂਤਰ ਨੇ ਲਾਈਟ ਹੈਗੇ, ਉਹਨਾਂ 'ਤੇ ਮਿਹਨਤ ਨਹੀਂ ਕਰਨੀ ਪੈਂਦੀ, ਉਹ ਪਹਿਲੇ 3-3 ਮਹੀਨੇ ਕੁੱਟਣੇ ਪੈਂਦੇ ਸੀ ਕਬੂਤਰ, ਫਿਰ ਜਾ ਕੇ ਵਜੂਦ 'ਚ ਆਉਂਦੇ ਸਨ। ਬਿਲਕੁਲ, ਮਾਸ਼ਾਅੱਲਾ, ਮੇਰੀ ਗੱਲ ਨੂੰ ਤੁਸੀਂ ਸਮਝ ਗਏ। ਹੁਣ ਕਹਿੰਦੇ ਸਾਡੇ ਕੋਲ ਜਿੰਨੇ ਵੀ ਕਬੂਤਰ ਬਾਜ਼ ਦੇ ਤਕਰੀਬਨ ਲਾਹੌਰ ਦੇ ਵਿੱਚ ਅਤੇ ਲਾਹੌਰ ਤੋਂ ਬਾਅਦ ਤਮਾਮ ਦੋਸਤ ਕੋਲ ਵੀ ਅੱਜ ਕੱਲ੍ਹ ਲਾਈਟ ਕਬੂਤਰ ਹੀ ਗਏ, ਅਤੇ ਇਹ 2-4 ਪਰਵਾਜ਼ਾਂ ਤੋਂ ਬਾਅਦ ਫਿਰਤਾਂ ਤੋਂ ਬਾਅਦ ਆਪਣੀ ਪਰਵਾਜ਼ ਦਾ ਟਾਈਮ ਦੇਣਾ ਸ਼ੁਰੂ ਕਰ ਦਿੰਦੇ ਨੇ, ਉਹ ਤੋਂ ਬਾਅਦ ਮੇਨਟੇਨ ਨਾਲ ਉਹਨਾਂ ਨੂੰ ਖੁਰਾਕ ਦਿੰਦੇ ਹੀ ਆ, ਆਉਣ ਜਾਣ ਦਾ ਉਹਨਾਂ ਦਾ ਤੁਸੀਂ ਸਹੀ ਮੇਨਟੇਨ ਰੱਖੋ, ਤੁਹਾਨੂੰ ਪਤਾ ਹੋਵੇ ਬਰਡ ਸਾਡਾ ਉੱਠ ਕੇ ਆਇਆ ਨੂੰ ਕੀ ਚਾਹੀਦਾ, ਕੀ ਮੰਗ ਰਿਹਾ, ਬਸ ਇਹ ਚੀਜ਼ਾਂ ਤੁਸੀਂ ਉਹਨੂੰ ਵੇਖੋ, ਟਾਈਮ ਉਹਨੂੰ ਪੂਰਾ ਦੇਵੋ, ਉਹ ਆਪਣੀ ਪਰਵਾਜ਼ ਖੁਦ ਦੱਸਦਾ, ਖੁਦ ਦਿਨ ਬ ਦਿਨ ਅੱਛੀ ਤੋਂ ਅੱਛੀ ਪਰਵਾਜ਼ ਦੇਣ ਲੱਗ ਪੈਂਦਾ। ਵਾਹ ਉਸਤਾਦ ਭਾ ਅਸਲਮ ਡਿਪੂ ਵਾਲੇ, ਇਹ ਕਿੰਨਾ ਦੇ ਸਿੱਖੇ ਹੈਗੇ ਸਨ? ਬੇਸਿਕਲ ਕਬੂਤਰਬਾਜ਼ੀ ਸ਼ੁਰੂ ਤੋਂ ਸਾਡੇ ਘਰ ਹੀ ਚੱਲਦੀ ਲੱਗੀ ਆ ਰਹੀ, ਸਾਡੇ ਤਾਏ ਵੱਡੇ ਤਾਇਆ ਵੀ ਹੋਏ ਸੀ ਭਾ ਲਤੀਫ, ਭਾ ਅਸਲਮ ਉਹਨਾਂ ਦੇ ਸ਼ਹੀਦ ਸੀ ਅਤੇ ਉਹਨਾਂ ਕੋਲ ਹੀ ਉਹਨਾਂ ਨੇ ਕਬੂਤਰਬਾਜ਼ੀ ਸਿੱਖੀ, ਜਾਂ ਜੈਸੀ ਆਪਣੇ ਵੱਡਿਆਂ ਕੋਲ ਸੀ ਉਹ ਆਪਣੇ ਵੱਡਿਆਂ ਕੋਲ, ਭਾ ਲਤੀਫ ਉਹ ਮਤਲਬ ਕਿ ਫੈਮਿਲੀ ਬੈਕਗ੍ਰਾਊਂਡ ਚੱਲਦੀ ਆ ਰਹੀ ਹੈ ਸਾਡੀ, ਤਾਂ ਘਰ ਦੇ ਵਿੱਚ ਸਾਦੇ ਸ਼ਗਿਰ ਦੀ 5ਵੀਂ ਨਸਲ ਤੁਸੀਂ ਕਹਿ ਲਓ ਅਸੀਂ ਹੈਗੇ ਹਾਂ, ਅਸੀਂ ਆਸਟਰ ਜਿਹੜੀ ਤੁਹਾਨੂੰ ਯਾਦ ਹੈ ਕਿ 5ਵੀਂ ਨਸਲ, ਮੈਨੂੰ ਯਾਦ ਹੈ ਕਿ 5ਵੀਂ ਨਸਲ ਕੋ ਅਸੀਂ ਘਰ ਦੀ ਉਸਤਾਦੀ ਲੱਗੀ ਆ ਰਹੀ। ਉਸਤਾਦ ਅਸਲਮ ਡਿਪੂ ਵਾਲੇ 12ਵੀਂ ਸ਼ਗਿਰਦ ਕਰਦੇ ਸਨ ਘਰ ਤੋਂ ਇਲਾਵਾ? ਜੀ ਜੀ, ਘਰ ਤੋਂ ਪੂਰਾ ਪਾਕਿਸਤਾਨ ਉਹਨਾਂ ਸ਼ਗਿਰਦ ਕੀਤੇ, ਬੇਸ਼ੁਮਾਰ ਸ਼ਗਿਰਦ ਉਹਨਾਂ ਦੇ, ਬੇਸ਼ੁਮਾਰ ਉਸਤਾਦ ਕੀਤੇ ਫਿਰ ਸੋਹਾਂ ਦੇ ਹਿਸਾਬ ਨਾਲ। ਅੱਜ ਕੱਲ੍ਹ ਦੇ ਉਸਤਾਦਾਂ ਪੁਰਾਣੇ ਉਸਤਾਦਾਂ ਕੀ ਵੰਡ ਕੱਢਦੇ? ਅੱਜ ਕੱਲ੍ਹ ਦੇ ਉਸਤਾਦਾਂ ਅਤੇ ਪੁਰਾਣੇ ਉਸਤਾਦਾਂ 'ਚ ਫਰਕ ਸਿਰਫ ਵੰਡ ਹੈ ਕਾਢੀ ਦੀ, ਅਤੇ ਪੁਰਾਣੇ ਉਸਤਾਦ ਕਿਹੜੇ ਗਏ ਸੀ ਉਹ ਬਹੁਤ ਹੀ ਜ਼ਿਆਦਾ ਇੱਜ਼ਤ ਦਿੰਦੇ ਸੀ ਇੱਕ ਦੂਸਰੇ, ਹਰੀਫ ਨੂੰ ਬਹੁਤ ਜ਼ਿਆਦਾ ਇੱਜ਼ਤ ਦਿੰਦੇ ਸੀ, ਅਤੇ ਅੱਜ ਕੱਲ੍ਹ ਦੇ ਕਿਹੜੇ ਨਹੀਂ ਸਾਡੀ ਜੀ ਇਹ ਨਸਲ ਜਾਂ ਨਵੇਂ ਕਿਹੜੇ ਉਭਰਦੇ ਸਿਤਾਰੇ ਵੇ, ਇਹਦਾ ਜ਼ਿਆਦਾ ਇਹਨਾਂ ਦੇ 'ਚ ਜੋਸ਼ ਹੈਗਾ, ਇਹ ਫੇਸਬੁੱਕ 'ਤੇ ਅਤੇ ਯੂਟਿਊਬ 'ਤੇ ਮਹਾਲਵ ਬਿਆਨਾਂ ਦੇ ਦਿੰਦੇ ਵੇ। ਸਹੀ ਗੱਲ, ਜਿੰਨੀ ਵਾਰ ਦੋਸਤਾਂ ਦੀ ਦਿਲਾ ਜ਼ਾਰੀ ਹੁੰਦੀ ਹੈ, ਪਹਿਲੇ ਐਸੀ ਤਾਂ ਨਹੀਂ, ਪਹਿਲੇ ਗਿਲੇ ਸ਼ਿਕਵੇ ਹੁੰਦੇ ਜ਼ਰੂਰ ਸੀ, ਉਹ ਗਿਲੇ ਸ਼ਿਕਵੇ ਕਰੀਦੇ ਵੀ ਸੀ, ਵੱਡੇ ਕਰਦੇ ਵੀ ਸੀ, ਮਸਲੇ ਮਸਾਇਲ ਸ਼ੁਰੂ ਤੋਂ ਚੱਲਦੇ ਲੱਗੇ ਜਾਂਦੇ ਨੇ ਕਬੂਤਰਬਾਜ਼ਾਂ ਦੇ ਇੱਕ ਦੂਸਰਿਆਂ ਦਾ, ਦੋ ਭਰਾਵਾਂ ਦੇ ਵੀ ਆਪਣੇ ਮਸਲੇ ਹੋਈ ਜਾਂਦੇ। ਸਹੀ ਗੱਲ ਹੈ, ਮਗਰ ਪਹਿਲੇ ਇੰਝ ਕਿਸੇ ਦੀ ਇੱਜ਼ਤਾਂ ਨਹੀਂ ਉਛਾਲੀਆਂ ਜਾਂਦੀਆਂ।
ਅੱਜ ਕੱਲ੍ਹ ਤੁਸੀਂ ਵੇਖ ਲਓ ਹਰ ਗਰੁੱਪ ਦੇ ਵਿੱਚ, ਹਰ ਫੇਸਬੁੱਕ 'ਤੇ, ਹਰ ਯੂ ਕਿਸੇ ਨਾ ਕਿਸੇ ਬਾਰੇ ਬਿਆਨ ਦਿੱਤਾ ਹੁੰਦਾ ਦੋਸਤ ਦਿੱਤਾ, ਸਾਰੇ ਦੋਸਤ ਹੀ ਹੁੰਦੇ ਵੀ ਉਹ ਵੀ ਕਬੂਤਰਬਾਜ਼ ਫੜਾਵੇ, ਉਹ ਵੀ ਕਬੂਤਰਬਾਜ਼ ਫੜਾਵੇ, ਗਲਤੀਆਂ ਸਭ ਕੋ ਹੁੰਦੀਆਂ ਅਤੇ ਬਸ ਇਹ ਫਰਕ ਪਹਿਲੇ ਨਹੀਂ ਸੀ, ਇਹ ਹੋ ਗਿਆ। ਪਹਿਲੇ ਕਬੂਤਰਬਾਜ਼ੀ ਕਿਹੜੀ ਲੈਣ ਦੇ ਆਪਣੇ ਉਸਤਾਦ ਅਤੇ ਮੁਖਾਲਫ ਉਸਤਾਦ ਆਈਆਂ ਦੇ ਸੀ ਇੱਕ ਜਗ੍ਹਾ 'ਤੇ, ਮੈਂ ਕਈ ਜਗ੍ਹਾ 'ਤੇ ਗੱਲ ਨੋਟ ਕੀਤੀ ਸੀ ਕਿ ਚਾਰ ਚੇਅਰਸ ਹੈਗੀਆਂ ਨਾ ਆਪਣੇ ਬੰਦਿਆਂ ਨੂੰ ਉਠਾ ਕੇ ਮੁਖਾਲਫਾਂ ਨੂੰ ਬਣਦੇ ਸੀ, ਉਹਨਾਂ ਨੂੰ ਇੱਜ਼ਤ ਜ਼ਿਆਦਾ ਦਿੰਦੇ ਸੀ ਕਿ ਉਹਨਾਂ ਨੇ ਕਿਹਾ ਯਾਰ ਉੱਠੋ ਕੁਰਸੀ ਲੈ ਆਓ, ਪਈਆਂ ਕੁਰਸੀਆਂ 'ਤੇ ਮਹਿਮਾਨਾਂ ਨੂੰ ਬਿਠਾਉਂਦੇ ਸੀ, ਕਿਹੜੇ ਹਰੀਫ ਹੁੰਦੇ ਸੀ ਇਸੇ ਤਰ੍ਹਾਂ ਹੀ। ਇਹ ਹੁਣ ਜ਼ਰਾ ਚੀਜ਼ਾਂ ਕਿਹੜੀਆਂ ਹੈਗੀਆਂ ਥੋੜ੍ਹੀਆਂ ਅੱਗੇ ਵਕਤ ਦੇ ਨਾਲ ਨਾਲ ਧੂਲ ਪੈਂਦੀ ਜਾ ਰਹੀ ਇਹਨਾਂ 'ਤੇ, ਇਨਸ਼ਾ ਅੱਲਾਹ ਤਾਲਾ ਬਿਹਤਰੀ ਹੋਏਗੀ ਕਬੂਤਰਬਾਜ਼ੀ ਵਿੱਚ, ਕੋਈ ਨਾ ਕੋਈ ਤਾਂ ਵਾਸ ਚੁੱਕੇਗਾ ਹੀ। ਅੱਛੇ ਤੁਸੀਂ ਅੱਜ ਗੱਲ ਕੀਤੀ, ਇਸ ਗੱਲ ਅੱਛੇ ਬੰਦੇ ਵਿੱਚ ਹੀ ਹੈ ਨਾ, ਅੱਛੇ ਬੁਰੇ ਮੈਂ ਸਿਰਫ ਕਿਹਾ ਗੱਲ ਕਰ ਰਿਹਾ ਕਿ ਪਹਿਲੇ ਹਾਂਜੀ ਇੱਜ਼ਤ ਨਹੀਂ ਉਛਾਲੀ ਜਾਂਦੀ ਸੀ, ਗਿਲਾ ਸ਼ਿਕਵਾ ਹੁੰਦਾ ਸੀ ਕਰੀਦਾ ਸੀ, ਲੇਕਿਨ ਅੰਦਰ ਖਾਤੇ ਬਿਠਾ ਕੇ ਚਾਰ ਬੰਦਿਆਂ 'ਚ ਉਹ ਗਲਤਫਹਿਮੀਆਂ ਦੂਰ ਹੁੰਦੀਆਂ ਸੀ, ਕਿਹੜਾ ਗਲਤ ਹੁੰਦਾ ਸੀ, ਕਿਹੜਾ ਗਿਲਟੀ ਹੁੰਦਾ ਸੀ, ਮਾਜ਼ਰਤ ਕਰ ਜਾਂਦਾ ਸੀ, ਅਤੇ ਜੋ ਚਾਰ ਬੰਦਿਆਂ 'ਚ ਫੈਸਲਾ ਜਾਂਦਾ ਸੀ ਦੋ ਹਰੀਫਾਂ ਦੀ ਆਪਸ ਦੇ ਵਿੱਚ, ਉਹਨਾਂ ਦੀ ਅਗਰ ਇੱਕ ਦੂਜੇ ਨਾਲ ਜ਼ੇਨ ਮੈਚ ਨਹੀਂ ਹੋ ਰਹੇ ਹੁੰਦੇ ਸੀ, ਉਹ ਤੀਸਰੇ ਬੰਦੇ ਕੋਲ ਚਲੇ ਜਾਂਦੇ ਸੀ, ਉਹ ਤੀਸਰਾ ਬੰਦਾ ਜੋ ਫੈਸਲਾ ਕਰਦੇ ਸੀ ਦੋਨੋਂ ਮੰਨਦੇ ਸੀ, ਭਾਵੇਂ ਉਹਨਾਂ ਦੇ ਹੱਕ 'ਚ ਆਵੇ ਭਾਵੇਂ ਉਹਨਾਂ ਦੇ ਖਿਲਾਫ਼ ਆਵੇ। ਅੱਜ ਕੱਲ੍ਹ ਇਹ ਚੀਜ਼ਾਂ ਘੱਟ ਗਈਆਂ ਜੀ, ਘੱਟ ਗਈਆਂ। ਅੱਛਾ ਸਰ ਜੀ, ਤੁਹਾਡੇ ਜਿਹੜੇ ਅੱਬਾ ਜੀ ਸੀ ਜਾਂ ਤਾਇਆ ਜੀ ਜਿਹੜੇ ਸਨ, ਉਹ ਕਿਹੜੇ ਘਰਾਂ ਨਾਲ ਤੋਂ ਉਹਨਾਂ ਦੇ ਮੁਕਾਬਲੇ ਲੱਗਦੇ ਹੁੰਦੇ ਸਨ? ਸਾਡਾ ਸ਼ੁਰੂ ਤੋਂ ਮੁਕਾਬਲਾ ਬਹੁਤ ਸ਼ਮਸਪਾਲ ਦੀ ਨਹੀਂ ਹੁੰਦਾ ਲਗਾ ਰਿਹਾ, ਹੁਣ ਜਿਹੜੀ ਤਾਂ ਬਣ ਗਈ ਚੋਈ ਸਕੀ ਸਾਵਲ, ਹਾਲੇ ਵੀ ਬਹੁਤ ਸ਼ਮਸ ਪਾਲਟੀ ਹੈਗੀ ਹੈ, ਉਹਨਾਂ ਨੂੰ ਜ਼ਿੰਗ ਕਿਹੜੇ ਲੀਡਰ ਹੈ ਇਸ ਟਾਈਮ, ਉਸਤਾਦ ਰਾਣਾ ਕੁੱਕੂ ਸਾਹਿਬ, ਰਾਣਾ ਅਸਮਤ ਅਲੀ ਕੁੱਕੂ ਸਾਹਿਬ, ਉਸਤਾਦ ਸਹੇਲ ਇਨਸਾਦ ਸਾਹਿਬ ਹੈ, ਸ਼ੋਈ ਸਹੀ ਸਾਹਿਬ ਹੈ, ਉਹਨਾਂ ਦੇ ਇਸ ਟਾਈਮ ਉਹਨਾਂ ਦੇ ਰਿੰਗ ਲੀਡਰ, ਉਸ ਤੋਂ ਪਹਿਲੇ ਉਸਤਾਦ ਹੈਗੇ ਸੀ ਵੱਡੇ, ਉਸਤਾਦ ਨਜ਼ੀਰ ਗੁੱਜਰ, ਜੀਰਾ ਗੁੱਜਰ, ਉਸਤਾਦ ਸ਼ਫੀਕ ਸਾਈ, ਇਹ ਉਹਨਾਂ ਦੇ ਪਹਿਲੇ ਹੈਗੇ ਸੀ, ਉਹਨਾਂ ਦੇ ਨਾਲ ਵੱਡਿਆਂ ਦੇ ਮੁਕਾਬਲੇ ਚੱਲਦੇ ਲੱਗੇ ਆ ਰਹੇ ਸੀ, ਸ਼ੁਰੂ ਤੋਂ ਸਾਡੇ ਵੱਡਿਆਂ ਨੇ ਉਹਨਾਂ ਨੇ ਮੁਕਾਬਲੇ ਕੀਤੇ ਨੇ, ਅਤੇ ਅੱਗੋਂ ਅਸੀਂ ਵੀ ਅੱਛਾ ਹੀ ਮੁਕਾਬਲੇ ਕਰਦੇ। ਉਸਤਾਦ ਭਾ ਅਸਲਮ ਡਿਪੂ ਵਾਲੇ ਜਿਹੜੇ ਸਨ ਨਾ, ਉਹ ਉਹਨਾਂ ਨੇ ਉਸ ਟਾਈਮ 'ਤੇ ਸ਼ਾਮ ਕਬੂਤਰ ਭਾਏ ਨੇ ਜਦੋਂ ਕਿਸੇ ਕਿਸੇ ਦੇ ਬਹਿੰਦੇ ਹੁੰਦੇ ਸੀ ਜੀ ਜੀ, ਕੀ ਸਮਝਦੇ ਹੋ ਕਿ ਉਹਨਾਂ ਦੀ ਕੀ ਫਨਕਾਰੀ ਐਡੀ ਅੱਛੀ ਸੀ ਜਾਂ ਉਸ ਟਾਈਮ 'ਚ ਉਹਨਾਂ ਨੂੰ ਕਬੂਤਰ ਹੀ ਬਹੁਤ ਅੱਛੇ ਮਿਲ ਗਏ ਸੀ? ਬੇਸਿਕਲ ਇਹ ਸਾਰੀਆਂ ਚੀਜ਼ਾਂ ਨਾ ਇਕੁਅਲ ਹੋਣ, ਚੇਨ ਪੂਰੀ ਇਕੁਅਲ ਹੋਇਆ ਹੋਵੇ, ਅੱਛਾ ਇਨਸਾਨ ਹੋਵੇ, ਅੱਛੇ ਬਰਡਸ ਹੋਣ, ਅੱਛੀ ਛੱਤ ਹੋਵੇ, ਅੱਛਾ ਦਾਣਾ ਪਾਣੀ ਹੋਵੇ, ਅੱਛਾ ਟਾਈਮ ਦਿੱਤਾ ਜਾਵੇ, ਰਿਜ਼ਲਟ ਤੁਹਾਡੇ ਸਾਹਮਣੇ ਨਹੀਂ ਹੋਵੇ। ਇਹ ਫਾਰਮੂਲਾ ਉਦੋਂ ਵੀ ਲਾਗੂ ਹੁੰਦਾ ਸੀ, ਇਹ ਫਾਰਮੂਲਾ ਹੁਣ ਵੀ ਲਾਗੂ, ਹਾਲੀ ਇਸ ਟਾਈਮ ਲੋਕਾਂ ਕੋਲ ਬਹੁਤ ਅੱਛੀਆਂ ਛੱਤਾਂ, ਕਬੂਤਰ ਵੀ ਬਹੁਤ ਅੱਛੇ ਹੋਏ, ਮੇਨਟੇਨ ਕਰਨ ਵਾਲੇ ਬੰਦੇ ਉਸ ਲੈਵਲ ਦੇ ਨਹੀਂ ਹੁੰਦੇ, ਜਾਂ ਬੰਦੇ ਮੇਨਟੇਨ ਕਰਨ ਵਾਲੇ ਉਸ ਲੈਵਲ ਦੇ ਹੈਗੇ ਵੇ ਤਾਂ ਕਬੂਤਰ ਉਸ ਲੈਵਲ ਦੇ ਨਹੀਂ ਉਹਨਾਂ ਕੋਲ ਬਚਦੇ। ਹਾਂ ਸਹੀ, ਅਗਰ ਦੋਨੋਂ ਚੀਜ਼ਾਂ ਹੈਗੀਆਂ ਤਾਂ ਛੱਤਾਂ ਉਹਨਾਂ ਦੀਆਂ ਗਰਦੇ 'ਚ ਹੈਗੀਆਂ, ਜਾਲ ਬਹੁਤ ਜ਼ਿਆਦਾ ਵੇ, ਕਬੂਤਰ ਅਕਸਰ ਰਾਤ ਇਹ ਘਰ ਨਹੀਂ ਪੈਂਦੇ। ਫਾਰਮੂਲਾ ਕਿਹੜਾ ਹੈਗਾ ਨਾ ਸ਼ੁਰੂ ਤੋਂ ਇਹ ਚਾਰ ਪੰਜ ਚੀਜ਼ਾਂ ਦਾ ਮਤੰਜਨ ਹੈਗਾ, ਜੈਸੀ ਹੋਵੇ ਕਿ ਗੱਡੀ ਵੀ ਅੱਛੀ ਹੋਵੇ, ਡਰਾਈਵਰ ਵੀ ਅੱਛਾ ਹੋਵੇ, ਰੋਡ ਵੀ ਅੱਛਾ ਹੋਵੇ, ਡਰਾਈਵਰ ਦਲੇਰ ਹੋਵੇ, ਗੱਡੀ ਭਜਾਉਣ ਵਾਲਾ ਵੀ ਹੋਵੇ। ਹਾਂ ਸਹੀ ਗੱਲ ਹੈ, ਵਾਹ ਵਾਹ। ਤੁਹਾਨੂੰ ਕੀ ਮਾਲੂਮ ਹੈ ਕਿ ਉਸਤਾਦ ਹੋਰੀ ਉਸ ਟਾਈਮ 'ਤੇ, ਹੁਣ ਤਾਂ ਬਹੁਤ ਮੈਡੀਸਨ ਆਮ ਹੋ ਗਈ ਹਰ ਬੰਦਾ ਯੂਜ਼ ਕਰ, ਉਸ ਟਾਈਮ 'ਚ ਵੀ ਮੈਡੀਸਨ ਯੂਜ਼ ਹੁੰਦੀ ਸੀ? ਉਸ ਟਾਈਮ 'ਤੇ ਲੋਕ ਮੈਡੀਸਨ ਨਹੀਂ ਖਾਂਦੇ ਸੀ, ਮੈਂ ਜਦੋਂ ਦੀ ਗੱਲ ਛੋਟੇ ਹੁੰਦੇ ਅਸੀਂ ਅਗਰ ਬਿਮਾਰ ਹੋ ਜਾਈਦਾ ਸੀ ਅਤੇ ਵੱਡੇ ਜ਼ਿਆਦਾ ਟੋਟਕੇ ਕਰਦੇ ਹੁੰਦੇ ਸੀ, ਕਾਵਾ ਪਿਆ ਦਿਉ, ਜੋ ਛਾਂਦਾ ਪਿਆ ਦਿਉ, ਛਾਂਦਾ ਪਿਆ, ਇਹਨੂੰ ਇਹ ਚੀਜ਼ ਖਵਾ ਦਿਉ, ਠੰਡ ਲੱਗ ਗਈ ਅਤੇ ਉਬਲੇ ਅੰਡੇ ਦੁੱਧ ਗਰਮ ਦੁੱਧ ਨਾਲ ਪਿਆ ਦਿਉ, ਅਸੀਂ ਉਹਨਾਂ ਨਾਲ ਠੀਕ ਹੋਈਆਂ ਹੁੰਦੇ ਸਾਂ। ਉਦੋਂ ਮਾਂ ਬਾਪ ਕਿਹੜੇ ਸਾਡੇ ਵੱਡੀਆਂ ਮਾਵਾਂ ਦਾਦੀਆਂ ਨਾਨੀਆਂ ਸਾਡੇ 'ਤੇ ਟੋਟਕੇ ਯੂਜ਼ ਕਰਦੇ ਸੀ, ਮੈਡੀਸਨ ਤਾਂ ਉਦੋਂ ਇਨਸਾਨ ਯੂਜ਼ ਨਹੀਂ ਇੰਨੀ ਕਰਦੇ ਸੀ, ਅੱਜ ਤੋਂ 50 ਸਾਲ 40 ਸਾਲ ਪਿੱਛੇ ਚਲੇ ਜਾਓ ਅਤੇ ਮੈਡੀਸਨ ਤਾਂ ਹੁਣ ਦੰਦ ਦਰਦ ਵੀ ਹੋਵੇ ਮੈਡੀਸਨ ਹੈ, ਸਿਰ ਦਰਦ ਵੀ ਹੋਵੇ ਮੈਡੀਸਨ ਹੈ। ਸਹੀ ਗੱਲ, ਅਤੇ ਤੁਸੀਂ ਤਾਂ ਮੈਡੀਸਨ ਆਮ ਹੋ ਗਈ, ਤੁਸੀਂ ਜਿਹੜੀ ਹੁਣ ਕਬੂਤਰਬਾਜ਼ੀ ਕਰ ਰਹੇ ਹੋ, ਜ਼ਾਹਿਰ ਗੱਲ ਹੈ ਦਾਣਾ ਪਾਣੀ ਤਾਂ ਉਸਤਾਦ ਹੋਣਾ ਤਾਂ ਹੀ ਹੋਏਗਾ, ਵੱਡਿਆਂ ਦਾ ਹੀ ਹੋਏਗਾ, ਉਹਦੇ 'ਚ ਤੁਸੀਂ ਕਦੀ ਐਡ ਕੀਤੀ ਮੈਡੀਸਨ? ਅੱਛੇ ਬਰਡਸ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ,
अच्छा बर्ड अगर तुम जाया करना तो उन्होंने मैडिसन उनके कोल लो हूँ तो हर चीज़ मैडिसन है हूँ तो सारा कोई कबूतर ढिला मिठा आए तो अभी फोरन कोई ना कोई सिरप देख दी बहार वाला सिरप सट लग जाए तो मैडिसन यानी कि हूँ तो मैडिसन आम हो गई है अच्छे बर्ड का मैडिसन नहीं अच्छे बर्ड का सिकवे बदाम खवाई पे आई बदाम सिर्फ बदाम अगर उन्होंने परवाद लैनी है तो बदाम खवाओ बदाम जो अपनी टाइम तुम्हें पता चल जाने सीधे हो गए तीन चार परवादा बाद आ गए उन्होंने साह गिरा उन्होंने पक गया सह नहीं लै रहे कबूतर जरा अच्छा होंगे है ना वो आ के पानी नहीं पीता जो बन जाए वो आ के खाना मांगता है वो चिन्ना मारेगा जमीन नोट करना वो आके बेहेगा पाँच दस मिनट बाद अपना छंडेगा थले आएगा खुडे च पानी की दूरी कोल पे है नहीं जाएगा ए लास्ट टाइम मैं सीन होया सुदे विच ही फ्रेंटिक ना दूसरी परवाज उड्डी नईम शफी साहब अलहाज नईम शफी साहब बेदियां रोड और दो मादियाँ लास्ट च बैठिया ने एक ओवर दोनों ही ओवर टाइम बैठी और एक बैठी 8 बज के तो कुछ मिनटा तो एक बैठी 10 बज के तो 10:15 तो दोवें मादियाँ पानी वाल नहीं आई दाणा चुक दया पूह थले मार जो कबूतर बन जाता ना वो पानी मंगते ही नहीं वह आगे खाना मंगता भुख लगी होती मेहनत करके जो बंदा घर जाता है ना उनका जिसम टुट भज रहा होता मगर वो सब तो पहले तवना ही बहाल करना चाहता खाना मंगता वो खाना खा खू के फिर वो इंसान वाली गल कर रहे बर्ड्स का भी यही हिसाब है यही हिसाब अच्छे बर्ड का मेडिसन नहीं अच्छे बर्ड मेनटेन है मेनटेन यही है उड़ाना कैंज बाना कैंज उन्होंने कहे विटामिन सान लफ्जा कह लो तुम विटामिन बदाम चिंगे बाजरे चिंग दाने चिंग दाने प्रोटीन है सब तो ज्यादा बहाल करने सान लफ्जा चेहरे कहते विटामिन ए बी सी डी बाजरे च विटामिन वखरे वे बदाम वखरे वे है तो उही चीज़ा ना उही चीज़ा तो अगर मैडिसन दे पाया इंसान बीमार हो जाए कहते विटामिन डी की कमी हो गई अज तो कोई 50 साल पहले बंदा बीमार होंगे विटामिन डी धुप कहते होंगे सवेरे उठ के सूरज अगे बैठो हाँ सुबह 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 उठो हूँ डॉक्टर कहते उन्होंने विटामिन डी सूरज की रोशनी मैडिसन भी विटामिन डी स्पेशल के हूँ जरा अभी बहुत ज़्यादा डॉक्टरी लैनी चले गए वाह वाह अच्छा सर जी कबूतर की तैयारी के हवाले ना कोई टिप दो या कोई दसो गर्मी वास्ते जे तुम्हें जेठ उड़ाना किन्नी देर पहले कटने चाहिए पुटने किन्नी देर पहले चाहिए फड़काने किन्नी देर चाहिए मेरा ख्याल है कि बड़े भाई मेरे कोल बैठे कुछ ना कोई पूछो जी साहिब तुसी तुसी फोन करो माइक फड़ा देना साहिब नाम चोई साकब साहब ए जेड़े सवाल मैं किते ने इन्हां दा जवाब तुसी जरा तफसील ना दो साडे को बहुत टाइम है हां जी दसो हुकम करो सर तैयारी दे हवाले ना मैं सवाल है कीता है कि कबूतर दी पर पटाई किन्नी देर पहले होनी चाहिए पर पुटाई का तुहाडा कोई मखसूस अंदाज होए या स्टाइल होए अगर वह हैगा तो दसो फिर डाइट कबूतर नूं कढ़ना किन्नी देर पहले चाहिए बाज़ियां और किन्नी देर पहले उन्हें फड़काना चाहिए सही है देखो जी अगर तो तुसी बाज़ी उड़ाते जेठ की असी गर्मी की गल करनी असी इधर उधर या प्यारे उड़ाते हो वसाख दे या सू दे वट एवर कोई भी तुसी गेम का हिस्सा है तुसी सब तो पहले कबूतरां नू जो तो तुसी पुटना है ना उस तो पहले तुसी सब तो पहले कबूतरां नू खवाओ पियाओ अच्छे तरीके नाल की चीज़ अच्छे तरीके नाल खवाओ पियाओ खवाओ पियाओ यानी कि तो अपना उन तुसी घ्यो दी रोटी इस्तेमाल करो उस तो बाद तुसी अपना की नाम है दाना अच्छा पाओ उन्हू एल सी हो गया मोट हो गया यानी कि लिमिट के नाल यह चीज़ लिमिट ना पाई दी होंदी ज़्यादा चीज़ पाओ तो ये खून दी मिठा भी मारना शुरू हो जाने इन बकई मकई बाजरा अपना जो चने चुने यह चीज़ नाल चलती ये तकरीबन तुम उन्होंने ट्रेनिंग लैके आनी शुरू तो ही पुटान पुटन तो पहले तकरीबन 1 महीना पहले इनू
ਡਵਰਮਿੰਗ ਕਰੋ ਉਹਨਾਂ ਦੀ, ਸਫਾਈ ਕਰੋ, ਉਹਦੀ ਸਫਾਈ ਹੋਣੀ ਚਾਹੀਦੀ, ਕਬੂਤਰਾਂ ਦੀ ਸਫਾਈ ਹੋਵੇ, ਸਫਾਈ ਹੋਣ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਪੁੱਟੋ, ਉੱਟ ਕੇ ਫਿਰ ਜਿਹੜੀ ਟ੍ਰੀਟਮੈਂਟ ਉਹਦੀ ਨਾਲ ਚੱਲਦੀ ਰਹੇ, ਸੁਬਹਾ ਟਾਈਮ ਥੋੜ੍ਹੇ ਭੋਰੇ ਪੈਣ ਉਹਨੂੰ ਨਾਸ਼ਤੇ 'ਚ, ਹਾਂਜੀ ਥੋੜ੍ਹੇ ਹਲਕੇ ਫੁਲਕਾ ਹਲਕਾ ਬਣਾ, ਜਦੋਂ ਤੁਸੀਂ ਪੁੱਟਣਾ ਫੌਰੀ ਤੁਸੀਂ ਜ਼ਿਆਦਾ ਭੋਰੇ ਪਾਓਗੇ ਤਾਂ ਮੈਦੇ ਖਰਾਬ ਹੋ ਜਾਣਗੇ, ਅਤੇ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਭੋਰੇ ਪਾਓ, ਹਲਕਾ ਫੁਲਕਾ ਨਾਸ਼ਤਾ, ਜਿਸ ਤਰ੍ਹਾਂ ਕਬੂਤਰ ਚੱਪਿਆਂ ਦੇ ਇੰਨੇ ਆਉਣਾ ਸ਼ੁਰੂ ਹੋ ਜਾਂਦੇ, ਉਹਨਾਂ ਦੇ ਭੋਰੇ ਵਧਾ ਦਿਓ, ਅਤੇ ਬਾਜਰਾ ਜਿਹੜਾ ਬਾਜਰਾ ਦਾਣਾ ਜਿਹੜਾ ਮਿਕਸ ਤੁਸੀਂ ਪਾ ਰਹੇ ਹੋ ਉਹ ਪਾਓ, ਲੇਕਿਨ ਜ਼ਿਆਦਾ ਗਰਮ ਚੀਜ਼ਾਂ ਤਾਂ ਤੁਸੀਂ ਕਬੂਤਰਾਂ ਨੂੰ ਜ਼ਿਆਦਾ ਨਹੀਂ ਪਾਉਣੀਆਂ, ਜ਼ਿਆਦਾ ਗਰਮ ਚੀਜ਼ ਪਾਓਗੇ ਕਬੂਤਰਾਂ ਦੇ ਭਰ ਮਿਸ ਹੋਣਗੇ, ਜਿਹੜੇ ਗੁੱਲੇ ਨਿਕਲ ਰਹੇ ਹੋਣਗੇ ਨਾ ਵਿੱਚ ਸੜਨਾ ਸ਼ੁਰੂ ਹੋ ਜਾਣਗੇ, ਇੱਕ ਇੱਕ ਦੋ ਦੋ ਵਿੱਚ ਮਿਸ ਹੋਣਗੇ, ਸੜਨਾ ਸ਼ੁਰੂ ਹੋ ਜਾਣਗੇ, ਬਸ ਲਿਮਿਟਡ ਚੀਜ਼ ਪਾਓ ਤੁਸੀਂ, ਛਿੰਦਾ ਚੁੰਦਾ ਉਹਨਾਂ ਕਬੂਤਰਾਂ ਦੇ ਅੰਦਰ ਆਵੇ, ਫਿਰ ਉਹ ਕਬੂਤਰ ਲੈਸ ਹੋ ਜਾਣ, ਲੈਸ ਹੋਣ ਤੋਂ ਬਾਅਦ ਕੱਢਣ ਤੋਂ ਪਹਿਲੇ ਫਿਰ ਇੱਕ ਵਾਰੀ ਸਫਾਈ ਕਰੋ ਉਹਨਾਂ ਦੀ, ਦਵਾਮ ਫਿਰ ਕਰੋ, ਫਿਰ ਕਰੋ ਇੱਕ ਵਾਰੀ ਸਫਾਈ ਜੋ ਅਸੀਂ ਸਿੱਖਿਆ, ਜੋ ਉਹਦੀ ਸਫਾਈ ਕਰੋ, ਸਫਾਈ ਕਰਨ ਤੋਂ ਬਾਅਦ ਫਿਰ ਤੁਸੀਂ ਜਦੋਂ ਜੇਠ ਉਡਾ ਰਹੇ ਹੋ ਤੁਸੀਂ ਤਕਰੀਬਨ ਤੁਸੀਂ ਚੇਤਰ ਦੇ ਐਂਡ ਦੇ ਕਬੂਤਰ ਬਾਹਰ ਕੱਢਣਾ ਸ਼ੁਰੂ ਕਰਦੇ, ਚੇਤਰ ਦੇ ਐਂਡ ਦੇ ਕਬੂਤਰਾਂ ਨੂੰ ਪੂਰਾ ਇੱਕ ਮਹੀਨਾ ਸਵਾ ਮਹੀਨਾ ਚਾਹੀਦਾ ਤਿਆਰੀ ਦੇ ਵਿੱਚ, ਬਾਕੀ ਤਿਆਰੀ 'ਚ ਤੁਸੀਂ ਜੋ ਤਰੀਕਾਕਾਰ ਤੁਸੀਂ ਕਰ ਰਹੇ ਹੋ ਉਹ ਤੁਸੀਂ ਕਰੋ, ਅਗਰ ਤੁਸੀਂ ਹਰ ਇਨਸਾਨ ਦਾ ਆਪਣਾ ਆਪਣਾ ਤਰੀਕਾਕਾਰ ਹੈ, ਲੇਕਿਨ ਬਦਾਮ ਤੋਂ ਜ਼ਿਆਦਾ ਜਿਹੜਾ ਨਾ ਉਹ ਕੋਈ ਚੀਜ਼ ਅੱਛੀ। ਅੱਛਾ, ਖੁਰਾਕ ਕਿੰਨੀ ਦੇਰ ਪਹਿਲੇ ਲੱਗਦੀ ਕਬੂਤਰ ਨੂੰ? ਖੁਰਾਕ ਤੁਸੀਂ ਕਬੂਤਰ ਨੂੰ ਖੁਰਾਕ ਫੌਰੀ ਨਹੀਂ ਲੱਗਦੀ, ਕਬੂਤਰ ਨੂੰ ਤੁਸੀਂ ਜਦੋਂ ਬਾਹਰ ਕੱਢਦੇ ਹੋ, ਕਬੂਤਰ ਉਹ ਤੰਬਲ ਹੁੰਦਾ ਮੋਟਾ ਹੁੰਦਾ, ਤੁਸੀਂ ਇਹਨੂੰ ਆਹਿਸਤਾ ਆਹਿਸਤਾ ਬਾਹਰ ਕੱਢਦੇ ਹੋ, ਉਹ ਇੱਕ ਦਿਨ ਅੱਧਾ ਘੰਟਾ ਉੱਡਦਾ, ਅਗਲੇ ਦਿਨ ਉਹ 2 ਘੰਟੇ ਉੱਡਦਾ, 4 ਘੰਟੇ ਉੱਡਦਾ, ਉਹ 2-4 ਘੰਟੇ ਉੱਡਦਾ, ਉਹਨੂੰ ਖਲੀਆਂ ਵੀ ਪੈਂਦੀਆਂ। ਹਾਂ, ਕਈ ਲੋਕ ਕਹਿੰਦੇ ਵੀ ਸਾਡੇ ਕਬੂਤਰਾਂ ਦੇ ਕੁੰਦੇ ਉੱਡੇ ਸੁੱਜ ਗਏ, ਉਹ ਕੋਈ ਮੈਡੀਸਨ ਦਿੰਦੇ ਵੇ, ਕੋਈ ਚੀਜ਼ ਦੇ, ਹੱਦਾਂ ਕਿ ਇਹ ਚੀਜ਼ਾਂ ਦੇਣ ਦੀ ਕੋਈ ਜ਼ਰੂਰਤ ਨਹੀਂ, ਲੋਕ ਪਰੇਸ਼ਾਨ ਹੋ ਜਾਂਦੇ ਵੇ, ਜਿਹਨਾਂ ਲੋਕਾਂ ਨੂੰ ਐਕਸਪੀਰੀਅੰਸ ਥੋੜ੍ਹਾ ਹੈ ਨਾ ਉਹ ਲੋਕ ਘਬਰਾ ਜਾਂਦੇ ਵੇ, ਪਰੇਸ਼ਾਨ ਹੋ ਜਾਂਦੇ, ਉਹ ਕਹਿੰਦੇ ਸਾਡੇ ਕਬੂਤਰਾਂ ਦੇ ਨੇੜੇ ਪਰ ਸੁੱਜ ਗਏ, ਕੁੰਦੇ ਸੁੱਜ ਗਏ, ਕੁੰਦੇ ਸੁੱਜ ਗਏ। ਬਿਹਤਰੀਨ ਇਹਦਾ ਬਿਹਤਰੀਨ ਜਿਹੜਾ ਅੱਲਾਹ ਤਾਲਾ ਨੇ ਇੱਕ ਨਿਜ਼ਾਮ ਬਣਾਇਆ ਹੈ, ਕਬੂਤਰਾਂ ਨੂੰ ਧੁੱਪੇ ਰੱਖੋ, ਜਦੋਂ ਇਹ ਕੰਮ ਹੋਈਏ, ਜਦੋਂ ਤੁਸੀਂ ਕਬੂਤਰ ਬਾਹਰ ਕੱਢਦੇ ਹੋ, ਬਾਹਰ ਕੱਢਣਾ ਸ਼ੁਰੂ ਕਰ ਦਿੰਦੇ ਹੋ ਨਾ, ਜਿਸ ਦਿਨ ਘੰਟਾ ਉੱਡਦਾ, 2 ਘੰਟੇ ਉੱਡਦਾ, 4 ਘੰਟੇ ਤੱਕ ਚਲਾ ਜਾਂਦਾ, ਉਹਨੂੰ ਇੱਕ ਅੱਧੇ ਤੁਸੀਂ ਡੱਕ ਦਿਓ, ਉਹਨੂੰ ਧੁੱਪੇ ਰੱਖੋ, ਉਹ 4 ਘੰਟੇ 5 ਘੰਟੇ 3-4 ਘੰਟੇ ਧੁੱਪ ਲਵੇ, ਧੁੱਪ ਲਏਗਾ ਆਟੋਮੈਟਿਕਲੀ ਜਿਹੜੇ ਉਹਦੇ ਕੁੰਡੇ ਸੋਜਾਂ ਪਈਆਂ ਹੋਣਗੀਆਂ, ਕੁੰਡੇ ਸੁੱਜੀਆਂ ਹੋਣਗੀਆਂ, ਆਟੋਮੈਟਿਕਲੀ ਧੁੱਪ ਦੀ ਗਰਮਾਇਸ਼ ਦੇ ਨਾਲ ਉਹਨੂੰ ਆਟੋਮੈਟਿਕ ਠੀਕ ਹੋਣਾ ਸ਼ੁਰੂ ਹੋ ਜਾਣਗੇ। ਜਦੋਂ ਲੋਕ ਮੈਡੀਸਨ ਦੇਣਾ ਸ਼ੁਰੂ ਹੋਣਗੇ, ਲਓ ਜੀ ਇਹਨਾਂ ਨੂੰ ਮੈਡੀਸਨ ਇਹ ਦਿਓ ਉਹ ਦਿਓ, ਉਹ ਆਪਣੇ ਕਬੂਤਰ ਖਰਾਬ ਕਰਨਗੇ। ਮੈਡੀਸਨ ਜਿਹੜੀ ਹੈ ਨਾ, ਮੈਡੀਸਨ ਅੱਜ ਕੱਲ੍ਹ ਮੈਡੀਸਨ ਫਾਸਟ ਕੰਮ ਕਰਦੀ ਹੈ ਨਾ, ਪਹਿਲੇ ਦੇਸੀ ਨੁਸਖਾ ਕਰਦਾ, ਤੁਸੀਂ ਦੇਸੀ ਨੁਸਖਾ ਦਿੰਦੇ ਹੋ ਰਾਤ ਨੂੰ, ਉਹ 4 ਘੰਟੇ ਬਾਅਦ ਆਪਣਾ 6 ਘੰਟੇ ਬਾਅਦ ਜਾ ਕੇ ਰਿਜ਼ਲਟ ਦਿੰਦਾ। ਮੈਡੀਸਨ ਅੱਧੇ ਘੰਟੇ ਬਾਅਦ ਰਿਜ਼ਲਟ ਦਿੰਦੀ, 8 ਮਿੰਟ ਬਾਅਦ ਜਾ ਕੈਪਸੂਲ ਪਾੜਨਾ, ਅਤੇ ਉਸ ਤੋਂ ਬਾਅਦ ਮੈਡੀਸਨ ਤੁਸੀਂ ਦਿਓਗੇ ਨਾ, ਅੱਧੇ ਘੰਟੇ ਬਾਅਦ ਤੁਹਾਨੂੰ ਉਹ ਦੱਸਣਾ ਸ਼ੁਰੂ ਹੋਏਗੀ ਅਗਰ ਤੁਹਾਡਾ ਜਿਸਮ ਦਰਦ ਹੋ ਰਿਹਾ, ਤੁਸੀਂ ਪੈਨਾਡੋਲ ਲੈ ਲਓ, ਤੁਸੀਂ ਅੱਧੇ ਘੰਟੇ ਬਾਅਦ ਕਹੋਗੇ ਯਾਰ ਮੈਂ ਰਿਲੈਕਸ ਹੋਣਾ ਸ਼ੁਰੂ ਹੋ ਗਿਆ। ਐਸ ਨਹੀਂ ਜਦੋਂ ਜਾਨਵਰ ਬਾਹਰ ਤੁਸੀਂ ਕੱਢਦੇ ਕੁੰਦੇ ਸੁੱਜ ਜਾਂਦੇ ਹੋ, ਅਤੇ ਉਹਨਾਂ ਦੇ ਜੋ ਤੁਸੀਂ ਮੈਡੀਸਨ ਉਹਨਾਂ ਨੂੰ ਆਪਣਾ ਦਿਓਗੇ ਨਾ, ਉਹ ਤੁਸੀਂ ਕਬੂਤਰ ਖਰਾਬ ਕਰੋਗੇ, ਕਬੂਤਰ ਤੁਹਾਡੇ ਸ਼ਾਰਟ ਹੋਣਾ ਸ਼ੁਰੂ ਹੋ ਜਾਣਗੇ, ਡਿੱਗਣਾ ਸ਼ੁਰੂ ਹੋ ਜਾਣਗੇ। ਕਬੂਤਰ ਨੂੰ ਟਰਨ ਬਾਏ ਟਰਨ ਸਲੋ ਦਾ ਸਟੱਡੀ ਜਿਹੜਾ ਨਾ ਉਹ ਟ੍ਰੇਨਿੰਗ ਹੋਣੀ ਚਾਹੀਦੀ, ਜਜ਼ਬਾਤੀ ਨਹੀਂ ਹੋਣਾ ਚਾਹੀਦਾ ਕਿ ਯਾਰ ਲੋਕਾਂ ਦੇ ਕਬੂਤਰ ਉੱਡ ਰਹੇ ਵੇ, ਸ਼ਾਮ ਸ਼ਾਮ ਮੇਰੇ ਕਬੂਤਰ 2-2 ਘੰਟੇ ਉੱਡ ਰਹੇ ਵੇ, ਤੁਸੀਂ ਸਲੋ ਦਾ ਸਟੱਡੀ ਆਪਣੇ ਕਬੂਤਰਾਂ ਨੂੰ ਲੈ ਕੇ ਆਓ, ਸੁਣੋ ਸਭ ਦੀ, ਕਰੋ ਆਪਣੇ ਦਿਮਾਗ ਦੇ ਨਾਲ। ਕਬੂਤਰ ਜਦੋਂ 5-4 ਫੜਕਾਂ ਲਏਗਾ ਨਾ, ਉਹਨਾਂ ਨੇ ਥੱਕਣਾ ਵੀ ਹੈ, ਉਹਨੇ ਇੱਕ ਅੱਧਾ ਫੜਕ ਘੱਟ ਵੀ ਕੱਢਣੀ ਹੈ, ਉਹਨੇ ਆਟੋਮੈਟਿਕਲੀ ਜਿਹੜਾ ਅੱਛਾ ਕਬੂਤਰ ਹੁੰਦਾ ਨਾ ਉਹ 8-10 ਫੜਕਾਂ ਤੋਂ ਬਾਅਦ ਆਪਣੇ ਤਿਆਰੀ ਸ਼ੁਰੂ ਹੋ ਜਾਂਦਾ, ਸ਼ਲਿੰਗ ਹੋ ਗਿਆ, ਆਪਣਾ ਵੇਟ ਘਟਾ ਲੈਂਦਾ, ਆਪਣਾ ਚਰਬੀ ਘਟਾ ਲੈਂਦਾ, ਬੰਨਣਾ ਸ਼ੁਰੂ ਹੋ ਜਾਂਦਾ। ਕਬੂਤਰ ਸਭ ਤੋਂ ਜ਼ਿਆਦਾ ਬੰਨਣ ਦੀ ਨਿਸ਼ਾਨੀ ਜਦੋਂ ਕਬੂਤਰ ਆਉਂਦਾ ਉੱਡ ਕੇ ਆਉਂਦਾ ਪੈਰ ਆਪਣੇ ਛੱਤ 'ਤੇ ਪੈਰ ਲਾਉਂਦਾ ਲਾਉਂਦਾ ਦੁਬਾਰਾ ਜਾਂਦਾ, 2-4-5 ਵਜੇ ਜਾਂਦਾ, ਉਦੋਂ ਕਬੂਤਰ ਬੰਨਣਾ ਸ਼ੁਰੂ ਹੋ ਜਾਂਦਾ। ਫਿਰ ਜਦੋਂ ਤੁਸੀਂ ਖੁਰਾਕ ਸ਼ੁਰੂ ਕਰਨੀ ਹੈ, ਖੁਰਾਕ ਤੁਸੀਂ ਉਦੋਂ ਸ਼ੁਰੂ ਕਰਨੀ ਹੈ ਜਦੋਂ ਕਬੂਤਰ ਆ ਕੇ ਚਿੱਟੀਆਂ ਮਿੱਠਾ ਮਾਰੇ, ਚਰਬੀ ਵਾਲੀਆਂ, ਹਾਂਜੀ ਜਦੋਂ ਕਬੂਤਰ ਉੱਡ ਕੇ ਆਇਆ ਆ ਕੇ ਚਿੱਟੀਆਂ ਮਿੱਠਾ ਮਾਰੇ ਚਰਬੀ ਵਾਲੀਆਂ, ਤੁਹਾਨੂੰ ਮਹਿਸੂਸ ਹੋਇਆ ਯਾਰ 6 ਘੰਟੇ 8 ਘੰਟੇ ਇਹ ਲਾ ਰਿਹਾ ਮੇਰਾ ਕਬੂਤਰ, ਫਿਰ ਤੁਸੀਂ ਉਹਨੂੰ ਖੁਰਾਕ ਦੀ ਸ਼ੁਰੂ ਕਰੋ, ਮੌਸਮ ਦੇ ਹਿਸਾਬ ਨਾਲ ਸ਼ੁਰੂ ਕਰੋ, ਜਿਸ ਤਰ੍ਹਾਂ ਦਾ ਮੌਸਮ ਹੈ ਉਸ ਹਿਸਾਬ ਨਾਲ ਉਹਨੂੰ ਚੀਜ਼ਾਂ ਇਸਤੇਮਾਲ ਕਰੋ।
ਜੇ ਮੌਸਮ ਠੰਡਾ ਹੈ ਤਾਂ ਤੁਸੀਂ ਉਹਨੂੰ ਥੋੜ੍ਹੀ ਚੀਜ਼ ਆਪ ਥੋੜ੍ਹੀ ਗਰਮ ਦੇ ਦਿਓ, ਹਲਕੀ ਜਿਹੀ ਲਾਈਟ ਜੀ, ਬੇਮੁਲਮੀ ਲਾਈਟ ਜੀ, ਇਹ ਮੌਸਮ ਗਰਮ ਹੈ ਅਤੇ ਹਲਕੇ ਹਲਕੇ ਉਹਨੂੰ ਲਾਈਟ ਚੀਜ਼ਾਂ, ਹਲਕੀ ਲਾਈਟ ਦਿਓ, ਚੀਜ਼ਾਂ ਦਿਓ। ਜਿੰਨੀ ਤੁਸੀਂ ਜ਼ਿਆਦਾ ਚੀਜ਼ਾਂ ਉਹਨੂੰ ਦੇਸੀ ਦਿਓਗੇ ਜਾਂ ਮੈਡੀਸਨ ਦਿਓਗੇ ਜਾਂ ਕੋਈ ਇਸ ਤਰ੍ਹਾਂ ਚੀਜ਼ਾਂ ਦਿਓਗੇ, ਤੁਸੀਂ ਕਬੂਤਰ ਆਪਣਾ ਖਰਾਬ ਕਰੋਗੇ, ਮਜ਼ੀਦ ਖਰਾਬ ਹੋਏਗਾ ਤੁਹਾਡਾ ਕਬੂਤਰ। ਤੁਸੀਂ ਜਿੰਨਾ ਮਰਜ਼ੀ ਕਹਿ ਲਓਗੇ ਯਾਰ ਮੈਂ, ਤੁਸੀਂ ਇਹੀ ਕਹਿਣਾ ਯਾਰ ਮੇਰਾ ਅੱਛਾ ਕਬੂਤਰ ਸੀ, ਦੋ ਸਾਲ, ਚਾਰ ਸਾਲ, ਪੰਜ ਸਾਲ ਉੱਡਦਾ ਆ ਰਿਹਾ, ਲੇਕਿਨ ਤੁਸੀਂ ਵਿੱਚ ਮਿਸਟੇਕ ਕੀਤੀ ਹੁੰਦੀ ਹੈ, ਉਹ ਤੁਸੀਂ ਕਿਸੇ ਨੂੰ ਨਹੀਂ ਦੱਸ ਰਹੇ ਹੁੰਦੇ, ਉਹ ਤੁਹਾਨੂੰ ਖੁਦ ਪਤਾ ਹੁੰਦਾ ਕਿ ਯਾਰ ਮੇਰੇ ਕਬੂਤਰਾਂ ਨੂੰ ਮੈਂ ਇਹ ਕੀਤਾ ਸੀ, ਕੱਲ੍ਹ ਮੈਂ ਕਬੂਤਰ ਥਕਾਵਟ ਮਹਿਸੂਸ ਹੋਈ ਸੀ, ਮੈਂ ਕਬੂਤਰਾਂ ਨੂੰ ਇਹ ਮੈਡੀਸਨ ਦਿੱਤੀ ਹੈ ਜਾਂ ਮੈਂ ਦੇਸੀ ਚੀਜ਼ ਦਿੱਤੀ ਹੈ, ਉਹ ਤੁਸੀਂ ਆਪਣੇ ਕਬੂਤਰ ਖਰਾਬ ਕਰੋਗੇ। ਕਬੂਤਰ ਦਾ ਕੰਮ ਹੁੰਦਾ ਇੱਕ ਦਿਨ 6 ਘੰਟੇ ਉੱਡਦਾ, ਇੱਕ ਦਿਨ ਫਿਰ 5 ਘੰਟੇ ਉੱਡੇਗਾ, ਫਿਰ ਇੱਕ ਦਿਨ 4 ਘੰਟੇ ਉੱਡੇਗਾ, ਫਿਰ 5 ਘੰਟੇ ਉੱਡੇਗਾ, ਇੱਕ ਇੱਕ ਉੱਤੇ ਥੱਲੇ ਹੁੰਦਾ, 3 ਫੜਕਾਂ ਤੋਂ ਬਾਅਦ ਕਬੂਤਰ ਰੈਸਟ ਮੰਗਦਾ। ਅਗਰ ਉਹ ਤੁਹਾਡਾ ਕਬੂਤਰ ਬਹਿੰਦਾ 2 ਵਜੇ 3 ਵਜੇ, ਉਹ 2-3 ਫੜਕਾਂ ਤੁਹਾਡੀ 2-3 ਦੀਆਂ ਦੇਗਾ, ਉਹ ਤੁਹਾਡੀ 10-11 ਦੀ ਫੜ, ਇੱਕ ਅੱਧੀ ਫੜਕ 10-11 ਦੀ ਵੀ ਦੇਗਾ, ਉਹ ਜਦੋਂ 10-11 ਦੀ ਦੇਗਾ ਉਹ ਰੈਸਟ ਕਰਦਾ ਵਿੱਚ। ਇਨਸਾਨ ਵਾਲਾ ਹਿਸਾਬ ਹੈ ਨਾ, ਇਨਸਾਨ ਕੰਮ 'ਤੇ ਜਾਂਦਾ, ਇਨਸਾਨ ਦਾ ਦਿਲ ਕਰਦਾ ਯਾਰ ਹਫ਼ਤੇ ਬਾਅਦ 2 ਛੁੱਟੀਆਂ ਹੋਣੀ ਚਾਹੀਦੀਆਂ, ਚਲੋ 2 ਨਾ ਉਹਦੇ ਇੱਕ 'ਤੇ ਹੋਵੇ, ਇਨਸਾਨ ਇੱਕ ਛੁੱਟੀ ਕਰਦਾ, ਇੱਕ ਛੁੱਟੀ ਦੇ ਵਿੱਚ ਰਿਲੈਕਸ ਆਪਣੇ ਆਪ ਨੂੰ, ਆਪਣੀ ਬਿਲਕੁਲ ਫਰੈਸ਼ਮੈਂਟ ਲੈਂਦਾ, ਇਸ ਤਰ੍ਹਾਂ ਪਰਿੰਦਾ ਹੈ ਕਿ ਉਹ 3 ਫੜਕਾਂ ਤੋਂ ਬਾਅਦ ਆਟੋਮੈਟਿਕਲੀ ਉਹ ਜਿਹੜਾ ਨਾ ਰੈਸਟ ਕਰਦਾ। ਅਤੇ ਕਬੂਤਰ ਜਿਹੜਾ ਹੁੰਦਾ ਨਾ, ਬੇਸਿਕਲੀ ਕਬੂਤਰ ਜ਼ਿਆਦਾ ਤੋਂ ਜ਼ਿਆਦਾ ਨਾ 6 ਤੋਂ 8 ਘੰਟੇ 7 ਘੰਟੇ ਉੱਡਦਾ, ਬਾਕੀ ਤੁਹਾਡੇ ਜਿਹੜਾ ਥੱਲੇ ਜੈਕੀ ਹੁੰਦਾ ਨਾ ਉਹਦਾ ਕੰਮ ਹੈ ਉਹਨੂੰ ਮੇਨਟੇਨ ਕਰਕੇ ਲੈ ਕੇ ਜਾਣਾ, ਜੈਕੀ ਦਾ ਸਾਰਾ ਕੰਮ ਹੈਗਾ। ਕਬੂਤਰ 6 ਤੋਂ 7 ਘੰਟੇ ਪਰਵਾਜ਼ ਦਿੰਦਾ। ਸਹੀ ਗੱਲ ਹੈ, ਜਿੱਡਾ ਮਰਜ਼ੀ ਅੱਛਾ ਕਬੂਤਰ ਹੋਵੇ, ਗਰਮੀ 38 ਹੋਵੇ, 37 ਹੋਵੇ, 40 ਹੋਵੇ, 42 ਹੋਵੇ, 45 ਗਰਮੀ ਹੋਵੇ, ਜਿੰਨਾ ਵੀ ਕਬੂਤਰ 1-2-3 ਵਜੇ ਤੱਕ 2-2.5 ਵਜੇ ਤੱਕ ਬੇਗਾ, ਉਹਨੂੰ ਕਬੂਤਰ ਨੂੰ ਘਟਾਉਣਾ ਵਧਾਉਣਾ, ਜਿਹੜਾ ਥੱਲੇ ਬੰਦਾ ਜੈਕੀ ਬੈਠਾ ਹੈ, ਜਿਹੜਾ ਬੰਦਾ ਛੱਤ 'ਤੇ ਬੈਠਾ ਹੈ, ਉਹਦਾ ਕੰਮ ਹੈਗਾ, ਉਸ ਬੰਦਾ ਐਕਸਪਰਟ ਹੋਣਾ ਚਾਹੀਦਾ, ਉਹਦਾ ਕੰਮ ਹੈ ਕਬੂਤਰ ਨੂੰ ਲੈ ਕੇ ਜਾਣਾ, ਐਂਡ 14 ਘੰਟੇ ਐਂਡ ਤੱਕ ਉਹ ਲੈ ਕੇ ਜਾਂਦਾ, ਉਹਦਾ ਹੀ ਸਾਰਾ ਕਮਾਲ ਹੈਗਾ, ਉਹਦੀ ਅਕਲਮੰਦੀ, ਉਹਦੀ ਉਹਦਾ ਛੱਤ ਦੇ ਵਿੱਚ ਰੋਲ ਹੈ ਸਭ ਤੋਂ ਜ਼ਿਆਦਾ। ਅਗਰ ਤੁਹਾਡੇ ਕੋਲ ਪਰਿੰਦੇ ਅੱਛੇ ਹੋਵੇ, ਤੁਹਾਡੇ ਕੋਲ ਛੱਤ ਅੱਛੀ ਹੈ, ਅਗਰ ਤੁਹਾਡੇ ਕੋਲ ਥੱਲੇ ਬੰਦਾ ਜਿਹੜਾ ਬੈਠਾ ਹੈ ਉਹ ਅੱਛਾ ਨਹੀਂ ਹੈਗਾ, ਤੁਹਾਡੇ ਬਿਲਕੁਲ ਸਾਰਾ ਕੁਝ ਆਇਆ, ਕਿਉਂਕਿ ਅਸੀਂ ਕਬੂਤਰਬਾਜ਼ੀ ਜੰਮਦੇ ਸਿੱਖੀ। ਸਹੀ ਗੱਲ ਹੈ, ਅਸੀਂ ਕੋਈ ਇਹ ਨਹੀਂ ਕਿ 15 ਸਾਲ ਦੇ ਹੋ ਕੇ ਕਬੂਤਰਬਾਜ਼ੀ ਸਿੱਖੀ, ਸਾਡੇ ਘਰ ਜੰਮਦੇ ਕਬੂਤਰ ਸੀ, ਮੈਂ ਛੋਟਾ ਜਿਹਾ ਸਾਂ, ਮੈਕਸੀਮਮ ਮੈਂ 3-4 ਕਲਾਸ 'ਚ ਹੋਵਾਂਗਾ, ਸਾਡੇ ਉਦੋਂ ਘਰ ਸੀ ਕਬੂਤਰ, ਮੈਂ ਉਦੋਂ ਕਬੂਤਰ ਮਿਲਦਾ ਸੀ ਤਕਰੀਬਨ ਕਹਿ ਲਓ ਕਿ 10 ਰੁਪਏ ਦਾ, 15 ਰੁਪਏ ਦਾ ਕਬੂਤਰ ਮਿਲਦਾ ਸੀ, 20 ਰੁਪਏ ਦਾ ਕਬੂਤਰ ਮਿਲਦਾ ਸੀ, ਉਹ ਮੈਂ ਇਕੱਠੇ ਕਰਕੇ 2-2-4-4 ਰੁਪਏ ਸਾਰਿਆਂ ਕੋਲ ਲੈਣੇ, ਅੱਬੂ ਕੋਲ ਲੈਣੇ, ਵਾਲਦਾ ਕੋਲ ਲੈਣਾ, ਦਾਦੀ ਕੋਲ ਲੈਣਾ, ਚਾਚੇ ਕੋਲ ਲੈਣਾ, ਸਾਰਿਆਂ ਕੋਲ ਪੈਸੇ ਇਕੱਠੇ ਕਰਕੇ ਮੈਂ ਕਬੂਤਰ ਲੈ ਆਉਣਾ ਕਰਾਂ। ਸਾਡੇ ਜਿਹੜੇ ਕਬੂਤਰਬਾਜ਼ੀ ਹੈ ਸਾਡੇ ਖੂਨ 'ਚ ਰਚੀ ਸ਼ੁਰੂ ਤੋਂ। ਮੇਰੇ ਨਾਨਾ ਜੀ ਉਹ ਵੀ ਕਬੂਤਰਬਾਜ਼ ਸੀ, ਮੇਰੇ ਤਾਇਆ ਜੀ ਜਿਹੜੇ ਉਹ ਵੀ ਕਬੂਤਰਬਾਜ਼, ਉਹ ਲਾਹੌਰ ਦੇ ਮੋਹਰੀ ਸਾਦ ਅਸਲਮ ਡੀਪੂ ਵਾਲੇ, ਅਸੀਂ ਸਾਰਾ ਕੁਛ ਉਹਨਾਂ ਕੋਲ ਸਿੱਖਿਆ, ਉਹਨਾਂ ਦੇ ਬੇਟੇ ਵੀ ਕਬੂਤਰਬਾਜ਼ ਵੇ, ਅਸੀਂ ਵੀ ਮੇਰੇ ਵਾਲਾ ਸਾਹਿਬ ਵੀ ਸ਼ੁਰੂ ਤੋਂ ਉਹਨਾਂ ਨੇ ਕਬੂਤਰਬਾਜ਼ੀ ਕੀਤੀ, ਅਸੀਂ ਵੀ ਸਾਡੇ ਬਲੱਡ 'ਚ ਕਬੂਤਰਬਾਜ਼ੀ ਚੱਲਦੀ ਆ ਰਹੀ। ਸਹੀ ਗੱਲ ਹੈ, ਅਤੇ ਕਬੂਤਰਬਾਜ਼ੀ ਨੂੰ ਐਂਡ 'ਤੇ ਲੈ ਕੇ ਜਾਣਾ, ਇਹ ਥੱਲੇ ਜੈਕੀ ਦਾ ਕੰਮ ਹੈ, ਜੈਕੀ ਜੇ ਬੰਦਾ ਜਿਹੜਾ ਥੱਲੇ ਬੈਠਾ ਹੈ ਨਾ, ਅਗਰ ਉਹ ਸਮਝਦਾਰ ਹੈ, ਅਕਲਮੰਦ ਹੈ ਔਰ ਕੂਲ ਮਾਇੰਡ ਹੈ, ਔਰ ਉਹ ਬਿਲਕੁਲ ਰਿਲੈਕਸ ਬੰਦਾ ਹੈਗਾ, ਕਿ ਜਜ਼ਬਾਤੀ ਟਾਈਪ ਨਹੀਂ ਹੈਗਾ, ਉਹ ਆਪਣੀ ਗੇਮ ਨੂੰ ਕਬੂਤਰਾਂ ਨੂੰ ਆਪਣੀ ਗੇਮ ਤੱਕ ਲੈ ਕੇ ਜਾਏਗਾ। ਕਈ ਐਸੇ ਲੋਕ ਹੁੰਦੇ ਵੇ ਉਹ ਉਹਨਾਂ ਨੇ ਮਾਰ ਨਹੀਂ ਖਾਧੀ ਹੁੰਦੀ, ਬੜੇ ਅੱਜ ਕੱਲ੍ਹ ਦੇ ਮੈਂ ਕਈ ਐਸੇ ਦੋਸਤ ਵੇ, ਉਹਨਾਂ ਦਾ ਨਾਮ ਹੀ ਲੈਣਾ ਨਹੀਂ ਚਾਹੁੰਦਾ, ਕਈ ਐਸੇ ਦੋਸਤ ਵੇ ਜਿਨ੍ਹਾਂ ਨੇ ਕਬੂਤਰਬਾਜ਼ੀ ਮਾਰ ਹੀ ਨਹੀਂ ਖਾਧੀ, ਉਹ ਬਸ ਸੁਣੀ ਸੁਣਾ ਹੀ ਕੰਮ ਕਰਦੇ ਵੇ। ਸਹੀ ਗੱਲ ਹੈ, ਕਿ ਯਾਰ ਇਹ ਕਰ ਲਓ, ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਇਹ ਚੀਜ਼ ਦੇ ਇੰਨਾ ਕਬੂਤਰ ਖਰਾਬ ਹੋਏਗਾ ਕਿ ਸਹੀ ਹੋਏਗਾ, ਉਹ ਸੁਣੀ ਸੁਣੀ ਅਮਲ ਕਰਦੇ ਵੇ, ਲੇਕਿਨ ਉਸ ਮੰਜ਼ਿਲ 'ਤੇ ਪਹੁੰਚ ਨਹੀਂ ਸਕਦੇ, ਕਿਉਂ ਉਹਨਾਂ ਨੇ ਮਾਰ ਹੀ ਨਹੀਂ ਖਾਧੀ ਹੋਈ, ਉਹ ਬਸ ਉਹਨਾਂ ਨੇ 6 ਮਹੀਨੇ ਹੋਏ ਹੋਏ ਸ਼ਗਿਰਦ ਹੋਏ ਹੋਏ, 6 ਮਹੀਨੇ ਬਾਅਦ ਉਹਨਾਂ ਕੋਲ ਸਾਜ ਹੀ ਸਾਨੂੰ ਸਾਜ ਬਣਾ ਦੇ। ਪਹਿਲੇ ਟਾਈਮ ਦੇ ਵਿੱਚ 10-10 ਸਾਲ ਲੋਕ ਜਿਹੜੇ ਸ਼ਗਿਰਦ ਹੁੰਦੇ ਸੀ, ਅੱਬਲ ਤਾਂ ਸ਼ਗਿਰਦ ਨਹੀਂ ਸੀ ਕਰਦੇ, ਲੋਕ ਬਾਲਾ ਸਾਹਿਬ ਦੱਸਦੇ ਵੀ ਵੱਡੇ ਦੱਸਦੇ ਵੀ ਕਿ 10-10 ਸਾਲ ਅਸੀਂ ਸਫਾਈਆਂ ਕਰਦੇ ਰਹਿੰਦੇ ਸਾਂ, ਕੁੰਡੀਆਂ ਧੋਂਦੇ ਰਹਿੰਦੇ ਸਾਂ, ਪਾਣੀ ਢੋਂਦੇ ਰਹਿੰਦੇ ਸਾਂ,
ਉਸਤਾਦ ਤੇ ਬੜੀ ਦੂਰ ਦੀ ਗੱਲ ਸ਼ਗਿਰਦ ਨਹੀਂ ਸੀ ਕਰਦੇ। ਹਾਂ ਸਹੀ ਗੱਲ ਹੈ। ਦਸ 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 ਸਾਲ ਪੰਦਰਾਂ ਪੰਦਰਾਂ ਸਾਲ ਅਸੀਂ ਸ਼ਗਿਰਦ ਨਹੀਂ ਅਗਲੇ ਘਰ ਦੇ ਕੋਲ ਨਹੀਂ ਸੀ ਮੰਨਦੇ। ਚਲੋ ਉੱਠ ਗਿਆ ਇੱਧਰ ਇੱਧਰ ਚਲੇ ਜਾਓ, ਚਲੋ ਪਾਣੀ ਲੈ ਕੇ ਆਓ, ਚਲੋ ਇਹ ਲੈ ਕੇ ਆਓ। ਅੱਜ ਕੱਲ੍ਹ ਜਿਹੜਾ ਬੰਦਾ ਉਹ ਕਹਿੰਦਾ ਜਨਾਬ ਮੈਂ ਆਪਣਾ ਕੀ ਨਾਂ ਹੈ, ਅੱਜ ਮੈਨੂੰ ਤੁਸੀਂ ਸ਼ਗਿਰਦ ਕਰੋ ਕੱਲ੍ਹ ਮੈਨੂੰ ਉਸਤਾਦ ਕਰ ਦਿਓ। ਜਿਹੜਾ ਬੰਦਾ ਅੱਜ ਸ਼ਗਿਰਦ ਹੋ ਕੇ ਕੱਲ੍ਹ ਉਸਤਾਦ ਹੁੰਦਾ ਉਹਨੂੰ ਉਹ ਮਾਰ ਹੀ ਨਹੀਂ ਖਾਂਦਾ। ਮਾਰ ਉਹ ਬੰਦਾ ਖਾਏਗਾ ਜਿਹੜਾ ਬੰਦਾ ਜਿਹਨੂੰ ਜਨੂਨ ਹੋਏਗਾ, ਮਿਹਨਤ ਕਰੇਗਾ, ਆਪਣੇ ਉਸਤਾਦ ਦੀ ਖਿਦਮਤ ਕਰੇਗਾ, ਉਹੀ ਮਾਰ ਖਾਏਗਾ, ਉਹੀ ਸਿੱਖੇਗਾ। ਵਾਹ ਵਾਹ ਵਾਹ, ਕਾਮਯਾਬ ਵੀ ਹੋਈ। ਕਾਮਯਾਬ ਬੰਦਾ ਉਹੀ ਹੁੰਦਾ ਜਿਹੜਾ ਇਨਸਾਨ ਆਪਣੇ ਮਾਂ ਬਾਪ ਉਸਤਾਦ ਆਪਣੇ ਮਾਂ ਬਾਪ ਦਾ ਦਰਜਾ ਰੱਖਦਾ। ਮਾਂ ਬਾਪ ਦਾ ਜਿਹੜਾ ਦਰਜਾ ਉਹ ਸਭ ਤੋਂ ਵੱਡਾ ਦਰਜਾ ਹੈ। ਕਿਆ ਬਾਤ। ਅੱਲਾਹ ਤਾਲਾ ਨੇ ਕਿਹਾ ਆਪਣੇ ਮਾਂ ਬਾਪ ਦੇ ਅੱਗੇ ਉਫ ਵੀ ਨਾ ਕਰੋ, ਅਤੇ ਮਾਂ ਬਾਪ ਉਸਤਾਦ ਵੀ ਮਾਂ ਬਾਪ ਦਾ ਦਰਜਾ ਰੱਖ। ਕਈ ਐਸੇ ਮੈਂ ਸਾਡੇ ਦੋਸਤ ਵੇ ਸਾਡੇ ਭਾਈ ਹੈ ਉਹ ਬਹੁਤ ਜਜ਼ਬਾਤੀ ਹੁੰਦੇ ਵੇ, ਉਹ ਦੋ ਸਾਲ ਬਾਅਦ ਉਸਤਾਦ ਬਦਲ ਦਿੰਦੇ। ਹਾਂ ਸਾਲ ਬਾਅਦ ਉਸਤਾਦ ਬਦਲ ਦਿੰਦੇ। ਐਸੇ ਤਾਂ ਨਹੀਂ, ਹਾਲਾਂ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੁਸੀਂ ਅਗਰ ਸਮਝਦੇ ਹੋ ਕਿ ਜਿਹੜਾ ਉਸਤਾਦ ਨੇ ਸਾਰੀ ਜ਼ਿੰਦਗੀ ਲਾ ਕੇ ਫਨ ਸਿੱਖਿਆ ਉਹ ਤੁਹਾਨੂੰ 6 ਮਹੀਨੇ ਸਾਲ ਸਿਖਾਏਗਾ, ਉਹ ਕਦੀ ਵੀ ਨਹੀਂ ਸਿਖਾਏਗਾ। ਕਦੀ ਵੀ ਨਹੀਂ। ਸਹੀ ਗੱਲ। ਤੁਸੀਂ ਅਗਰ ਅਗਰ ਤੁਸੀਂ ਕਾਮਯਾਬ ਹੋਣਾ ਤਾਂ ਇੱਕ ਉਸਤਾਦ ਨੂੰ ਫੜ ਕੇ ਰੱਖੋ, ਆਟੋਮੈਟਿਕਲੀ ਉਸਤਾਦ ਵੇਖੇਗਾ ਯਾਰ ਮੇਰਾ ਸ਼ਗਿਰਦ ਮੇਰਾ ਖਿਦਮਤ ਕਰਦਾ, ਇਹ ਬਾਕੀ ਕਾਬਲ ਹੈ, ਇਹਨੂੰ ਚੀਜ਼ ਦੱਸਣੀ ਚਾਹੀਦੀ। ਉਸਤਾਦ ਦੇ 10 ਸ਼ਗਿਰਦ ਹੋਣਗੇ ਨਾ, ਇੱਕ ਕਾਬਲ ਹੋਏਗਾ ਵਿੱਚੋਂ, ਬਾਕੀ 9 ਜਿਹੜੇ ਹੋਣਗੇ ਉਹ ਫਸਲੀ ਬਟੇਰੇ ਹੁੰਦੇ। ਨਾ ਸਿੱਧਰ ਉਹ ਵਕਤ ਬਕਤੀ ਤੌਰ ਵਾਸਤੇ ਆਉਂਦੇ ਵੀ ਉਹ ਕਹਿੰਦੇ ਉਸਤਾਦ ਕੋਲ ਚਲੇ ਜਾਈਏ, ਉਸਤਾਦ ਕੋਲ ਅਸੀਂ ਕਬੂਤਰ ਲੈ ਲਈਏ, ਉਸਤਾਦ ਕੋਲ ਅਸੀਂ ਇਹ ਸ਼ਹਿਰ ਲੈ ਲਈਏ, ਉਸਤਾਦ ਕੋਲ ਅਸੀਂ ਇਹ ਲੈ ਸ਼ਹਿਰ ਲੈ ਲਈਏ, ਉਸਤਾਦ ਸਾਨੂੰ ਦੱਸ ਦੇਵੇ, ਰਾਤੋਂ ਦਿਨ ਚੜ੍ਹੇ ਸਾਨੂੰ ਸਾਰਾ ਕੁਝ ਦੱਸ ਦੇਵੇ। ਅਤੇ ਜਿਹੜੇ ਉਸਤਾਦ ਨੇ 70 ਸਾਲ 50 ਸਾਲ 70 ਸਾਲ ਜ਼ਿੰਦਗੀ ਦੇ ਆਪਣੇ ਲੰਘਾਏ ਹੁੰਦੇ ਵੇ ਕਬੂਤਰਬਾਜ਼ੀ ਕਿਸੇ ਵੀ ਫੀਲਡ 'ਚ, ਉਹ ਕਦੀ ਵੀ ਨਹੀਂ ਦੱਸਦਾ, ਉਹ ਜਲਦੀ ਨਹੀਂ ਦੱਸਦਾ, ਉਹ ਲਿਖ ਉਹ ਟਾਈਮ ਆ ਕੇ ਦੱਸੇਗਾ ਯਾਰ ਬਾਕੀ ਹੈ 15-20 ਸਾਲ ਮੇਰੇ ਸ਼ਗਿਰਦ ਨੇ ਮੇਰੀ ਖਿਦਮਤ ਕੀਤੀ, ਉਹਨੂੰ ਦੱਸੇਗਾ ਯਾਰ ਇਹ ਲਾ ਫੜ ਇਹ ਚੀਜ਼ ਸਿੱਖ। ਸਹੀ ਗੱਲ। ਲੋਕ ਜਿੰਨੇ ਵੀ ਕਾਮਯਾਬ ਹੋਏ ਵੇ ਉਹ ਇਸ ਤਰ੍ਹਾਂ ਹੀ ਪੁਰਾਣੇ ਸਾਡੇ ਜਿੰਨੇ ਵੀ ਉਸਤਾਦ ਜਿੰਨੇ ਵੀ ਹੈਗੇ ਵੇ ਉਹ ਇਸ ਤਰ੍ਹਾਂ ਹੀ ਕਾਮਯਾਬ ਹੈ। ਅੱਜ ਕੱਲ੍ਹ ਦੇ ਤੁਸੀਂ ਵੇਖ ਲਓ ਅੱਜ ਸ਼ਗਿਰਦ ਹੋਣਗੇ 6 ਮਹੀਨੇ ਬਾਅਦ ਕਹਿਣਗੇ ਉਸਤਾਦ ਕਰ ਦਿਓ, ਔਰ ਉਸਤਾਦ ਵੀ ਫਟਾਫਟ ਉਸਤਾਦ ਕਰ ਦਿੰਦੇ ਨੇ। ਉਸਤਾਦ ਵੀ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ, ਸਾਡੇ ਉਸਤਾਦਾਂ ਨੂੰ ਚਾਹੀਦਾ ਕਿ ਇਨਸਾਨ ਤੁਹਾਡਾ ਸ਼ਗਿਰਦ ਹੁੰਦਾ ਅੱਬਲ ਤੇ ਉਹਨੂੰ ਸ਼ਗਿਰਦ ਸੋਚ ਸਮਝ ਕੇ ਕਰੋ, ਜੇ ਸ਼ਗਿਰਦ ਕਰ ਲੈਂਦੇ ਹੋ ਤਾਂ ਉਸਤਾਦ ਸੋਚ ਸਮਝ ਕੇ ਕਰੋ। ਸਹੀ ਗੱਲ। ਉਦੋਂ ਉਸਤਾਦ ਕਰੋ ਜਦੋਂ ਉਹਨੂੰ ਕੁਛ ਦੱਸ ਦਿਓ। ਵਾਹ ਜੀ। ਅੱਛਾ ਸਰ, ਤੁਹਾਡਾ ਜਿਹੜਾ ਇੱਥੇ ਛੱਤ ਤੁਸੀਂ ਬਣਾਈ ਆਪਣੀ ਦੋਨਾਂ ਭਰਾਵਾਂ ਨੇ, ਇੱਥੋਂ ਤੁਹਾਡੀ ਅੱਜ ਤੱਕ ਦੀ ਕੀ ਪਰਫਾਰਮੈਂਸਿਸ ਰਹੀਆਂ ਨੇ? ਭਾਈ ਜੀ ਇਸਮੇ ਗ੍ਰਾਮੀ ਤੁਹਾਡਾ ਨਾਮ ਭੁੱਲ ਗਿਆ। ਅਰਬਾਜ਼ ਸਾਦਿਕ। ਅਰਬਾਜ਼ ਸਾਦਿਕ। ਅਰਬਾਜ਼ ਸਾਹਿਬ ਗੱਲ ਪਤਾ ਕੀ ਹੈ, ਇਹ ਮੇਰੀ ਜਿਹੜੀ ਛੱਤ ਹੈ ਨਾ ਮੇਰੇ ਵਾਲਦ ਸਾਹਿਬ ਦੇ ਨਾਂ 'ਤੇ ਵੇ, ਇਹ ਮੇਰੇ ਇੱਥੇ ਮੇਰੇ ਵਾਲਦ ਸਾਹਿਬ ਸ਼ੋਅ ਕਰਦੇ ਸੀ, ਚੌਧਰੀ ਆਫਤਾਬ ਸਾਹਿਬ ਇੱਥੇ ਸ਼ੋਅ ਕਰਦੇ ਸੀ, ਅਤੇ ਹੁਣ ਥੋੜ੍ਹੇ ਕੁ ਉਹ ਆਪਣਾ ਕਹਿ ਲਓ ਕਿ ਵਡੇਰੇ ਹੋ ਗਏ ਵੇ, ਹਾਲੇ ਵੀ ਉੱਤੇ ਆਉਂਦੇ ਜਾਂਦੇ ਵੇ ਲੇਕਿਨ ਬਹੁਤ ਘੱਟ, ਅਤੇ ਇਹ ਭਾਈ ਛੋਟਾ ਮੇਰਾ ਅਤੇ ਬਾਕੀ ਦੋਸਤ ਇਹ ਦੋਸਤਾਂ ਦੀ ਹੈਲਪ ਹੈ ਨਾਲ, ਸਾਰੇ ਦੋਸਤਾਂ ਦੀ ਅਸੀਂ ਮਿਲ ਜੁਲ ਕੇ ਸਾਰਾ ਇੱਥੇ ਸ਼ੋਅ ਕਰਨੇ ਹਾਂ, ਅਤੇ ਬਾਕੀ ਗੱਡੀ ਚੱਲ ਰਹੀ ਹੈ, ਅੱਲਾ ਗੱਡੀ ਚਲਾ ਰਿਹਾ, ਅਤੇ 2 ਸਾਲ ਹੋ ਗਏ ਅਸੀਂ ਸ਼ੋਅ ਨਹੀਂ ਅਸੀਂ ਇੱਥੇ ਕਰ ਰਹੇ ਹਾਂ, ਇਸ ਛੱਤ ਤੋਂ ਅਸੀਂ ਛੱਤ ਲੈ ਗਏ ਹਾਂ ਨਵੀਂ ਬਣਾ ਰਹੇ ਹਾਂ, ਸ਼ਾਇਦ ਮੋਲਨਵਾਲ ਹਾਂਜੀ ਉਹ ਬਣ ਤਕਰੀਬਨ ਬਣ ਗਈ ਹੈ, ਠੋਕਰ ਤੋਂ ਅੱਗੇ ਠੋਕਰ ਦੇ ਨਾਲ ਅੱਗੇ ਮੋਲਨਵਾਲ ਹੈ ਵੇ, ਉੱਥੇ ਨਾ ਛੱਤ ਬਣ ਗਈ ਹੈ ਬਸ, ਉੱਥੇ ਕੋਈ ਕਹਿ ਲਓ ਕਿ 20% ਕੰਮ ਰਹਿ ਗਿਆ, ਕੁੱਡੇ ਵਗੈਰਾ ਹਰ ਚੀਜ਼ ਬਣ ਗਈ, ਅੱਗੇ ਬੈੱਡ ਸ਼ੈੱਡ ਬਣਨ ਵਾਲੇ ਰਹਿ ਗਏ ਵੇ, ਉਹ ਵੀ ਆਹਿਸਤਾ ਆਹਿਸਤਾ ਸਲੋ ਦਾ ਸਟੱਡੀ ਕੰਮ ਹੋ ਰਿਹਾ, ਅਤੇ ਸਾਡੀ ਕੋਸ਼ਿਸ਼ ਹੈਗੀ ਹੈ ਕਿ ਅਸੀਂ ਉੱਥੇ ਸ਼ੋਅ ਨੈਕਸਟ ਸ਼ੋਅ ਉੱਥੇ ਹੀ ਕਰੀਏ, ਉੱਥੇ ਹੀ ਕਰੀਏ, ਕਿਉਂਕਿ ਤੁਹਾਡੇ ਜਿੰਨੀ ਦੇਰ ਤੁਸੀਂ ਇੱਥੋਂ ਡਾਏ ਨੇ ਵਾਲਾ ਸਾਹਿਬ ਨੇ ਡਾਏ ਨੇ ਜੀ ਜੀ ਮੁਕਾਬਲੇ ਕਿੰਨਾ ਨਾਲ ਲੱਗਦੇ ਰਹੇ ਨੇ, ਉਦੋਂ ਕੀ ਪਰਫਾਰਮੈਂਸ ਸਾਡੇ ਇੱਥੇ ਪੂਰੇ ਲਾਹੌਰ ਨਾਲ ਮੁਕਾਬਲੇ ਉੱਡੇ ਹੋਏ, ਵਾਲਾ ਸਾਹਿਬ ਵੀ ਇੱਥੇ ਬਾਜ਼ੀਆਂ ਵੀ ਇਹਨਾਂ ਨੂੰ ਉਡਾਈਆਂ, ਉਹਨਾਂ ਨੇ ਪਿਆਰੇ ਵੀ ਉਡਾਏ ਹੋਏ, ਅਤੇ ਜਦੋਂ ਅਸੀਂ ਜਦੋਂ ਮੈਂ ਹੋਸ਼ ਸੰਭਾਲੀ ਇਹਨਾਂ ਕਬੂਤਰਬਾਜ਼ੀ ਦੇ ਵਿੱਚ ਤਕਰੀਬਨ 2002-3 'ਚ ਹੋਸ਼ ਸੰਭਾਲੀ, ਸਾਡੀ ਇੱਥੇ ਜਿਹੜੀ ਬਾਜ਼ੀ ਲੱਗੀ ਹੈ ਸਾਡੇ ਹਰੀਫ ਹੈਗੇ ਸੀ ਉਸਤਾਦ ਲਿਆਕਤ ਗਰੀਲਾਂ ਵਾਲੇ ਮਹਿਰੂਮ ਫੋਤ ਹੋ ਗਏ, ਅੱਲਾ ਜਨਰਲ ਸੀ ਉਹਨਾਂ ਨੂੰ ਕਰੇ, ਬੜੇ ਅੱਛੇ ਬੰਦੇ ਸੀ ਔਰ ਪੂਰੇ ਹਰੀਫ ਸੀ, ਹਾਂ ਉਹਨਾਂ ਨੂੰ ਸਾਨੂੰ ਸ਼ੋਅ ਕਰਨ ਦਾ ਮਜ਼ਾ ਆਇਆ, ਸਾਡੀ ਇੱਥੇ ਬਾਜ਼ੀ ਉੱਡੀ ਉਹਨਾਂ ਨਾਲ 5 ਸਾਲ ਦੀ ਬਾਜ਼ੀ ਲੱਗੀ ਸੀ ਉਸ ਟਾਈਮ 2002 ਦੇ ਵਿੱਚ, 2002 'ਚ ਲੱਗੀ ਸੀ ਪਹਿਲੇ ਲੱਗੀ ਸੀ 2003 'ਚ ਬਾਜ਼ੀ ਲੱਗੀ ਸੀ, ਅਤੇ ਉਸ ਟਾਈਮ ਬੜੇ ਪੈਸਿਆਂ ਦੀ ਬਾਜ਼ੀ ਸੀ, ਲੋਕ ਹੁਣ
लख लख पचास हज़ार की बाजी लाते हुए मैं 20 साल पिछे तुम गल दस रहा तकरीबन 20 साल पिछे मैं उदो अपना पढ़ना भी सा तो काम ही करीदा सी 20 साल उदो सा लख प्लस बाजी सी उन्होंने नाल एवरेज पर डाल के लख प्लस बाजी सी उन्होंने नाल 5 सीजन लगे सी उन्होंने साडा बड़ा अच्छा शौक होया 2 सीजन उन्होंने सानू बड़े अच्छे जड़ा 2 सीजन उन्होंने सानू जीते हुए पहले दो सीजन उन्होंने सानू जीते उस बाद 2 सीजन असी उन्होंने जीते 5वां सीजन साडा उड़िया वह साडा कैंसर हो गया बस साढ़े वड्डिया ने आपस छोटे छोटे इशूज़ पैदा हो गए सी वड्डिया ने फिर उन्होंने साड़ी ना कंप्रोमाइज सुलह करवा दी 2 सीजन उन्होंने सानू बड़े शौक अच्छे तरीके नाल जड़ा ना उन्होंने साढ़े ना किया मज़ा आया उन्होंने शौक कर उस बंदे अल्लाह जन नसीब करे बंदा फौत हो गया वो दलेर खिडारी सी अच्छा सर जी कबूतर जड़ा वो गर्मी वाला गेड़ा तो हल्के फुल्के मौसम वाला गेड़ा उन वंड कटते हो बस भाई गल पता कि जो कबूतर अच्छा है ना वो जो तुम बहर कटते हो ना वो बहर कटोगे वो छू बड़ेगा समान वो अद्धा घंटा घंटा ला के आएगा जोड़ा अच्छा कबूतर है जो खुडे जो बहर कटते हो ना वो एक बार उडेगा जिनी को पावर हैगी है कुछ 6 महीने बाद कट दे या 2 महीने बाद कट दे एक बार समान जाएगा वो अद्धा घंटा पौना घंटा घंटा पूरी ला के आके बैठेगा ये अच्छे कबूतर की निशानी तो जोड़ा कबूतर हल्का है ना वो इस तरह नहीं उडेगा जो जो अजकल जो कबूतर है जोड़े पहले कबूतर से वो वेटर कबूतर से भारे कबूतर से हूँ कबूतरबाजी फास्ट हो गई हूँ लोग अटैडी गोल्डन ला लिखे इस तरह के कबूतर क्रास क्रूस पवा के इन्होंने कबूतर बड़े स्पीड बढ़ा दी थी जिस तरह मेडिसन की स्पीड आ गई है ना उस तरह एक कबूतरबाजी भी बहुत स्पीड हैगी कबूतर च भी स्पीड आ गई क्रास करा के लोगों ने कबूतर बड़ी स्पीड बना दी थी अच्छा साड़ी एक होर बड़ी बदकिस्मती हुई है कि प्योर ब्रीड भी कोई नहीं रही क्रासिंग इन्नी हुई है गल जनाब पता कि इस टाइम जिन्ना कबूतर अच्छा उड़ रहा है ना क्रासिंग उड़ रहा है वो तो गल ठीक है सानू सारयां नू पता ब्रीड दे विच तुसी ब्रीड दे विच तुसी अच्छा कबूतर नहीं उड़ा सकते वो गल तुहाडी बिल्कुल ठीक है मैं मानना लेकिन कोई प्योरिटी भी तो होनी चाहिए सी कि यार 24 कैरेट सोना है इनू क्रास कर लो तो डालो हूँ प्योर कबूतर नज़र ही नहीं आते गल पता कि वह क्यों नहीं नज़र आते प्योर कबूतर इस वजह नज़र नहीं आते हर बंदे नू जल्दी है हर बंदा जल्दी च है सही गल है हर बंदा कहता कि यार मैं इलाके का कप मैं ही जीता मैं दूसरे तीसरे नंबर पर भी ना आवां मैं पहले नंबर पर आवां मेरा कबूतर बहादुर तक आखिरी कबूतर मेरा ही बैठे हर कबूतर हर इंसान जो फास्टिंग आ गई तेजी आ गई वो कहता दिन रात तो दिन चढ़े मैं जड़ा ना इलाके का कप मैं जितना वो अपनी जल्दी के विच लोगों ने अपने हूँ कई कबूतर खराब कर ले और खराब ही कर ले वे तुसी कह सकते हो कि मैं समझना वा कि अगर किसी दोस्तों की छत्ता से गए हैं पुराने जोड़े नस्ल वाइज कबूतर शायद कोई 2-4 उन्होंने को होंगे जो हो बाकी सारे कबूतर उन्होंने कोई सियालकोटी क्रास है कोई कसूरिया के क्रास है कोई अपना दूसरे जोड़े परिंदे वे कोई कह लो कमगर हो गए कोई फिरोजपुरी हो गए वट एवर जो कबूतर इस टाइम नस्ल चल रहे हूँ वेखो ना इन्नी को क्रॉसिंग हो गई अगर किसी ने क्या ये कि पुराने डाबा वाले केड़े सन कमगर केड़े सन मिस्त्रियों वाले केड़े सन तो दस नहीं सकते शनाखत के इंज के कबूतर सी कोई कोई बंदा जो पुराना बाबा बुढ़ा है ना उही दसेगा यार कमगर इस टाइप के सी देखो जी हुण कबूतरबाजी फास्ट हो गई है बस भाई हुण माड़े बंदे शौक ही नहीं है तुसी अगर कहो ना कि इस टाइम जो मौजूदा है इस टाइम 2022 दा एंड चल रहा है जिहड़ी साडे मुल्क दे विच जिन्नी इस टाइम महंगाई हो गई भी है तुसी कबूतरबाजी करना बहुत मुश्किल वाली गल हो गई आम बंदे बस पहले आम बंदा भी कबूतरबाजी कबूतरबाजी करता सी लेकिन हुण आम बंदा बहुत मुश्किल उन्होंने दाना पा रहे हैं सही गल बहुत मुश्किल हत्या अगर उन्होंने को 100 परिंदा ना तो उनकी कोशिश हैगी यार मैं 60-70 कबूतर कढ़ दवां
ਕੱਢ ਦਵਾਂ ਔਰ ਮੈਂ ਥੋੜ੍ਹੇ ਕਬੂਤਰ ਰੱਖਾਂ ਜਿਹੜਾ ਮੇਰਾ 100-150 ਜੇ ਦਾਣਾ ਪਾਏ। ਵਾਹ। ਅੱਛਾ ਸਰ ਜੀ, ਤੁਸੀਂ ਇੱਕ ਗੱਲ ਕੀਤੀ, ਗੱਲਾਂ ਜੋ ਗੱਲ ਨਿਕਲੀ ਆਈ ਹੈ, ਕਬੂਤਰ ਜਦੋਂ ਅੱਛਾ ਜਿਹੜਾ ਹੋਏਗਾ ਉਹਨੂੰ ਕੱਢੋਗੇ ਤਾਂ ਸਮਾਨ ਜ਼ਰੂਰ ਜਾਏਗਾ, ਅੱਧਾ ਘੰਟਾ ਘੰਟਾ ਲਾ ਕੇ। ਹਾਂਜੀ, ਉਹ ਹੀ ਅੱਛਾ। ਕਿਆ ਫਲਾਈਟ ਤੋਂ ਇਲਾਵਾ ਕੋਈ ਐਸਾ ਪੁਆਇੰਟ ਨੇ, ਕੋਈ ਐਸੀ ਪਰਖ ਹੈਗੀ ਜਿਹੜਾ ਦੱਸਦੇ ਕਿ ਯਾਰ ਅੱਛਾ ਕਬੂਤਰ ਹੈ? ਕਬੂਤਰ ਦਾ ਸਭ ਤੋਂ ਪਹਿਲੇ ਬਲੱਡ ਵਾਈਜ਼ ਅੱਛਾ ਹੋਣਾ ਚਾਹੀਦਾ। ਤੁਹਾਡੇ ਕਬੂਤਰ ਦਾ ਬਲੱਡ ਅੱਛਾ ਹੈ, ਬਾਕੀ ਜਿਹੜੇ ਪੁਆਇੰਟ 'ਤੇ ਉਹ ਹੈ ਹੀ ਹੈ, ਕਬੂਤਰਬਾਜ਼ੀ ਜਿਹੜੇ ਪੁਆਇੰਟ ਹੈ ਉਹ ਹੈ ਹੀ ਹੈ। ਲੇਕਿਨ ਕਬੂਤਰ ਦਾ ਅੱਛਾ ਹੋਣਾ ਸਭ ਤੋਂ ਪਹਿਲਾਂ ਬਲੱਡ ਵਾਈਜ਼ ਅੱਛਾ ਹੋਣਾ ਚਾਹੀਦਾ। ਅੱਛਾ ਬਲੱਡ ਹੋਏਗਾ ਉਹ ਆਪ ਵੀ ਉੱਡੇਗਾ, ਅੱਗੇ ਵੀ ਉਡਾਏਗਾ, ਉਹ ਅੱਗੇ ਵੀ ਨਾਲ ਲੈ ਕੇ ਚੱਲੇਗਾ, 5-7 ਨਸਲਾਂ ਉਡਾਏਗਾ। ਅਗਰ ਉਸ ਤਰ੍ਹਾਂ ਹੁਣ ਮੇਰੀ ਨਾ ਕੱਲ੍ਹ ਚੋਈ ਸਾਹਿਬ ਨਾਲ ਗੱਲ ਹੋ ਰਹੀ ਸੀ, ਚੌਧਰੀ ਆਫਤਾਬ ਅਟਵਾਲ ਸਾਹਿਬ, ਕਹਿੰਦਾ ਕਿ ਮੇਰਾ ਇੱਕ ਕਬੂਤਰ ਸੀ, ਅਸੀਂ ਉਹਨੂੰ ਭੋਰੇ ਦਾਣਾ ਸ਼ਾਣਾ ਵੀ ਨਹੀਂ ਉਹ ਪਾਉਂਦੇ ਸੀ, ਖੁਰਾਕ ਸ਼ਾਕ ਵੀ ਨਹੀਂ ਸੀ ਪਾਉਂਦੇ, ਬਸ ਜਿਸ ਦਿਨ ਬਾਜ਼ੀ ਹੁੰਦੀ ਸੀ ਨਾ ਉਸ ਤੋਂ 1-2 ਦਿਨ ਪਹਿਲੇ ਅਸੀਂ ਉਹਨੂੰ ਰੱਜ ਕੇ ਕਣਕ ਪਾਉਣੀ, ਉਹਨੇ ਕਣਕ ਹੀ ਖਾਣੀ, ਬੜਾ ਸ਼ੌਕੀਨ ਸੀ ਖਾਣ ਦਾ ਕਣਕ, ਅਤੇ 1.5-2 ਪਾਈਆ ਕਣਕ ਖਾ ਜਾਂਦਾ ਸੀ ਇਕੱਲਾ ਕਬੂਤਰ। ਕਹਿੰਦਾ ਫਿਰ ਜਦੋਂ ਉੱਡਿਆ ਨਾ ਖਾਲੀ ਕਣਕ 'ਤੇ ਹੀ ਉੱਡਿਆ, ਔਰ ਸਭ ਤੋਂ ਐਂਡ 'ਤੇ ਉਹ ਹੀ ਬੈਠਾ। ਪਤਾ ਕੀ ਜਨਾਬ, ਉਹ ਵਕਤ ਲੰਘ ਗਿਆ ਕਬੂਤਰਬਾਜ਼ੀ ਦਾ, ਨਾ ਹੁਣ ਉਹ ਲੋਕ ਵੇ, ਨਾ ਉਹੋ ਜਿਹੇ ਵਕਤ ਏ, ਹੁਣ ਉਹ ਵਕਤ ਨਹੀਂ ਹੈਗਾ ਕਿ ਜੇ ਪਹਿਲੇ ਲੋਕ 1-2 ਵਜੇ ਤੱਕ ਜਿਹੜੇ ਬਿਠਾਉਂਦੇ ਸੀ ਨਾ, ਉਹਨੇ ਸਾਡਾ 2 ਵਜੇ ਕਬੂਤਰ ਬੈਠਾ, ਵਿਨਰ ਕਰ ਗਿਆ ਪੂਰੇ ਲਾਹੌਰ। ਹੁਣ ਤੁਸੀਂ ਰਾਤ ਨੂੰ 8 ਵਜੇ ਕਬੂਤਰ ਪਾਓਗੇ ਨਾ, ਅਤੇ ਅਗਲੇ ਦਿਨ ਰਿਪੋਰਟ ਆ ਜਾਂਦੀ ਯਾਰਾਂ ਦਾ 8:15 ਕਬੂਤਰ ਬਹਿ ਗਏ। ਹੁਣ ਕਬੂਤਰਬਾਜ਼ੀ ਬੜੀ ਫਾਸਟ ਹੋ ਗਈ ਹੈ, ਹੁਣ ਕਬੂਤਰ ਅੱਛਾ ਹੋਣਾ ਜ਼ਰੂਰੀ ਹੈ, ਜਿਹੜਾ ਬੰਦਾ ਥੱਲੇ ਬੈਠਾ ਉਹ ਸਮਝਦਾਰ ਹੋਣਾ ਜ਼ਰੂਰੀ ਹੈ, ਤੁਹਾਡਾ ਜਿਹੜਾ ਪੁਆਇੰਟ ਛੱਤ ਦਾ ਉਹ ਅੱਛਾ ਹੋਣਾ ਚਾਹੀਦਾ, ਫਿਰ ਤੁਸੀਂ ਲੋੜ 'ਚ ਮੁਕਾਬਲਾ ਕਰ ਸਕਦੇ ਹੋ। ਇੱਥੇ ਮੌਸਮ ਡਿਫਰੈਂਟ ਮੌਸਮ ਹੈ, ਕਦੀ ਬਾਰਿਸ਼ ਆ ਜਾਂਦੀ ਹੈ, ਕਦੀ ਹਨੇਰੀ ਆ ਜਾਂਦੀ ਹੈ, ਕਦੀ ਹਵਾ ਚੱਲ ਪੈਂਦੀ ਹੈ, ਇੱਥੇ ਸਾਰੇ ਮੌਸਮ ਚੱਲਦੇ। ਜੇਠ ਦੇ ਵਿੱਚ ਮੂਵਮੈਂਟ ਇਸ ਤਰ੍ਹਾਂ ਹੁੰਦਾ ਕਿ ਜਿਸ ਦਿਨ ਤੁਹਾਡੀ ਬਾਜ਼ੀ ਹੁੰਦੀ ਹੈ ਉਦੋਂ ਮੌਸਮ ਨਰਮ ਹੋ ਜਾਂਦਾ, ਅਤੇ ਜੇਠ ਤੋਂ 7-10 ਦਿਨ ਪਹਿਲੇ ਦਿਨ ਟਕਾ ਕੇ ਮੌਸਮ ਲੱਗਦਾ। ਐਤਕੀ ਤਾਂ ਜੇਠ ਵੀ ਬੜਾ ਤੱਪਿਆ ਸੀ, ਐਤਕੀ ਵਿਸਾਖ ਬੜਾ ਤੱਪਿਆ, ਐਤਕੀ ਚੇਤਰ ਦਾ ਐਂਡ ਜਿਹੜਾ ਸੀ ਚੇਤਰ ਆ ਬੜਾ ਬੜਾ ਤੱਪਣਾ ਸ਼ੁਰੂ ਹੋਇਆ, ਲੋਕਾਂ ਦੇ ਜੂਸ ਨਿਕਲ ਗਿਆ, ਲੋਕਾਂ ਦੇ 5-5 ਸਾਲੀ ਕਬੂਤਰ ਮਿਸ ਹੋ ਗਏ ਕਿਉਂਕਿ ਲੋਕਾਂ ਨੇ ਜ਼ਿਹਨ 'ਚ ਨਹੀਂ ਸੀ ਕਿ ਇਸ ਤਰ੍ਹਾਂ ਸਾਡੇ ਨਾਲ ਹੋਏਗਾ। ਜਿਹੜੇ ਲੋਕ ਚੇਤਰ ਤੋਂ ਪਹਿਲੇ ਜਿਨ੍ਹਾਂ ਨੇ ਕਬੂਤਰ ਕੱਢੇ ਹੋਏ ਸੀ ਨਾ, ਉਹ ਕਬੂਤਰ ਬਚ ਬਚਾ ਕੇ ਲਗੇ ਆਉਂਦੇ ਗਏ ਵੇ, ਉਹ ਹੀ ਕਬੂਤਰ ਉੱਡੇ ਵੇ, ਅਤੇ ਜਿਹੜੇ ਕਬੂਤਰ ਲੋਕਾਂ ਨੇ ਫਰੈਸ਼ ਤਾਜ਼ੇ ਕੱਢੇ ਸੀ ਨਾ, ਉਹ 2-4 ਫੜਕਾਂ 'ਚ ਜ਼ਾਇਆ ਹੋ ਗਏ। ਉਹ ਗਰਮੀ ਇੱਕਦਮ ਹਬਸ ਹੋ ਗਈ, ਗਰਮੀ ਦੀ ਸ਼ਿੱਦਤ ਜ਼ਿਆਦਾ ਹੋ ਗਈ, ਉਹ ਕਬੂਤਰ ਕੰਟਰੋਲ ਹੀ ਨਹੀਂ ਹੋਏ। ਹਾਂ, ਸਹੀ ਗੱਲ। ਲੋਏ ਸਾਹ ਜੀ, ਸਾਨੂੰ ਸ਼ੌਕ ਕਰਵਾਓ, ਉਹ ਅਸੀਂ ਸ਼ੌਕ ਵਾਲੀ ਵੀਡੀਓ ਇੱਕ ਲੈਦਾ ਕਰਨੇ ਹਾਂ, ਕਿਉਂਕਿ ਇੱਕ ਗੁਫ਼ਤਗੂ ਦਾ ਤਵੀਲ ਸਿਲਸਿਲਾ ਸ਼ੁਰੂ ਹੋ ਗਿਆ ਸੀ, ਅਤੇ ਹੁਣ 40 ਮਿੰਟ ਦੇ ਉੱਤੇ ਸਾਡੀ ਡਿਸਕਸ਼ਨ ਹੋਈ ਹੈ। ਲੋਏ ਦੋਸਤੋ, ਅਸੀਂ ਤੁਹਾਨੂੰ ਉਸਤਾਦ ਭਾ ਅਸਲਮ ਵਾਲੇ ਜਿਹੜੇ ਬੇਸਿਕ ਕਬੂਤਰ ਸੀ, ਜਿਹੜੇ ਟਿਪੀਕਲ ਉਹਨਾਂ ਦੇ ਹੱਥਾਂ ਦੇ ਕਬੂਤਰ ਸੀ, ਉਹ ਵੀ ਵਿਖਾਵਾਂਗੇ, ਔਰ ਜੋ ਇਹਨਾਂ ਦੇ ਕਬੂਤਰ ਉੱਡਦੇ ਆਏ ਨੇ ਇਹਨਾਂ ਸਾਲਾਂ 'ਚ, ਉਹਨਾਂ ਦਾ ਵੀ ਸ਼ੌਕ ਕਰਵਾਵਾਂਗੇ। ਨੈਕਸਟ ਪਾਰਟ, ਨੈਕਸਟ ਵੀਡੀਓ ਤੁਸੀਂ ਜ਼ਰੂਰ ਵੇਖਣਾ, ਅਤੇ ਲਾਸਟ 'ਚ ਇੱਕ ਪੈਗਾਮ ਦੇ ਦਿਓ ਕਬੂਤਰਬਾਜ਼ ਭਰਾਵਾਂ ਲਈ। ਦੇਖੋ ਜੀ, ਪੈਗਾਮ ਹੈਗਾ ਹੈ ਕਿ ਤੁਸੀਂ ਸ਼ੌਕ ਜਿੰਨਾ ਨਾਲ ਮਰਜ਼ੀ ਕਰੋ, ਅੱਛਾ ਸ਼ੌਕ ਕਰੋ, ਹਾਰ ਜਿੱਤ ਗੇਮ ਦਾ ਹਿੱਸਾ ਹੈ, ਲੇਕਿਨ ਤੁਸੀਂ ਸ਼ੌਕ ਅੱਛਾ ਕਰੋ। ਹਰੀਫ ਨੂੰ ਵੀ ਪਤਾ ਚੱਲੇ ਕਿ ਯਾਰ ਮੇਰਾ ਹਰੀਫ ਅੱਛਾ ਹੈ, ਇਹ ਨਹੀਂ ਕਿ ਜਦੋਂ ਤੁਸੀਂ ਹਾਰਦੇ ਹੋਵੋ ਤਾਂ ਤੁਸੀਂ ਲੜਨਾ ਸ਼ੁਰੂ ਕਰਦੇ ਹੋ, ਉਹਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰਦੇ ਹੋ। ਹਾਰਨਾ ਜਿੱਤਣਾ ਕੋਈ ਐਡੀ ਅਹਿਮੀਅਤ ਨਹੀਂ ਰੱਖਦਾ ਇਨਸਾਨ ਵਾਸਤੇ, ਲੇਕਿਨ ਤੁਸੀਂ ਸ਼ੌਕ ਅੱਛਾ ਕਰੋ। ਸ਼ੌਕ ਅੱਛਾ ਕਰੋਗੇ, ਤੁਹਾਡੇ ਜ਼ਿੰਦਗੀ ਦਾ ਪਤਾ ਕੋਈ ਨਹੀਂ, ਤੁਹਾਡੇ ਜਾਣ ਤੋਂ ਬਾਅਦ ਵੀ ਤੁਹਾਡਾ ਕੋਈ ਤਾਰੀਫ ਕਰੇਗਾ ਕਿ ਯਾਰ ਇਹ ਬੰਦਾ ਅੱਛਾ ਸੀ, ਸ਼ੌਕੀਨ ਅੱਛਾ ਸੀ, ਇਹ ਸ਼ੌਕੀਨ ਬੰਦਾ ਅੱਛਾ ਸੀ। ਇਹ ਮੇਰੇ ਦੋ ਭਾਈ ਦੋਸਤ ਵੇ, ਇਹਨਾਂ ਕੋਲ ਵੀ 2-4 ਅਸੀਂ ਨੈਕਸਟ ਵੀਡੀਓ 'ਚ ਇਹਨਾਂ ਤੋਂ ਡਿਸਕਸ਼ਨ ਕਰਨੇ। ਠੀਕ ਲੋ ਦੋਸਤੋ, ਉਮੀਦ ਕਰਨੇ ਅੱਜ ਦੀ ਵੀਡੀਓ, ਅੱਜ ਦਾ ਇੰਟਰਵਿਊ ਤੁਹਾਨੂੰ ਪਸੰਦ ਆਇਆ ਹੈਗਾ। ਮਿਲਣੇ ਨਵੀਂ ਵੀਡੀਓ 'ਚ ਨਵੇਂ ਸ਼ੌਕ ਦੇ ਨਾਲ। ਖੁਦਾ ਹਾਫਿਜ਼।